भाई जी ने बड़िया गल्लां कहियां, असीं बहुत कुछ बच्चियां लई कर रहे हैं, लियाकत उन्हां दी सिख्या लई बड़ा कुछ किया जा रहा, बड़ी तरह की मैडिकल जिहड़ी सेहत सेवावां भी दित्तियां जा रही, पर की असीं कौमी लड़ाई लड़ रहे हैं कितने? जे असीं ये गल नहीं समझते तो असीं संघर्षां दे उत्ते आपदे महल बना रहे हैं, तो मुड़ के संघर्ष तो ज्वालामुखी वांगू हुंदा, उन्हें फटना ही फटना, फिर उहदे उत्ते महल बनाउण वाले तो कमले हुंदे आ। वो ज्वालामुखी नूं फटण तो कौन रोक सकता, वो जदों फटिया उहदे लावे दे नाल सब कुछ उड़ जांदा। साडे नाल इह हो रिहा, सानूं साडी लड़ाई नहीं समझ आ रही, साडी लड़ाई की आ? समस्या या मसलियां दी समझ। देखो बड़िया कौमां ते आपां जिथे अज खड़े हैं ना, ये किसे वेले यहूदियां ते ही वर्तारा वापरिया सी, उन्हां ते भी असीं घल्लूघारियां चों निकले हाँ। पहला जदों 18वीं सदी तो लैके हुण तक साडे घल्लूघारे साडे नाल होए आ, वड्डा घल्लूघारा, छोटा घल्लूघारा, फिर 84 वेले फिर घल्लूघारा, फिर साडी जो दिल्ली च साडे नाल वापरिया, पर अज तक कौम नूं समझ नहीं आई चल की रहा, पंजाब नूं पंजाबीयत नूं समझ नहीं आई इहदे पिछे चल की रहा। जदों तक सानूं इस समस्या दा, इहनां मसलियां दा सानूं समझ नहीं आऊगी, असीं सिर जोड़ के नहीं बैठांगे। कौमां जां इक खित्ते दे लोक बड़ा टाइम ला दिंदे आ, सालों बद्धी लग जांदे आ गल समझण लई वी गल है की। उन्नी सुहिरदता साढ़े कोले है नहीं, हजे तो है नहीं, क्योंकि एक पासे खड़ा स्टेट, स्टेट हुण की आ, उहदियां नीतियां की आ। तुसीं मैनूं कह रहे सी भी उह आपदी ठेठ पंजाबी वाली भाषा लैके आ जदों आपां गल करनी आ, क्योंकि कई वारी इह गल हुण, पर इह गल मैं भी कोशिश करूंगा जी लैके आवां। पर इक लफ्ज़ आ स्टेट क्राफ्ट, स्टेट क्राफ्ट की हुंदा ते डीप स्टेट, डीप स्टेट की हुंदी है? जदों तक साडे च राजसी चेतना नहीं ना, असीं आपदी लड़ाई नहीं समझ सकते। इत्थे छोटियां जिहियां इन्ना इन्ने एक टाइम च आपां एडियां इंपॉर्टेंट इन्नियां महत्वपूर्ण गल्लां करिए ते उहनां नूं समझ दी जाइए, ये भी पॉसिबल नहीं। पर आपां जिन्ना क समां उहदा लाहा लै सकते हाँ, सिर जोड़ के बैठ के गल्लां नूं माड़ा मोटा समझ सकते हाँ। जदों असीं स्टेट क्राफ्ट नूं ते डीप स्टेट नूं समझ लिया, उदे सानूं इह पता लग जू भी कौमी योद्धा कौन आ, गदार कौन आ, ते सरदार कौन आ। उदों फिर किसे दे सर्टिफिकेट वंडे साडे मानसिकता ते इस गल ते घर नहीं करना भी फलाना गदार आ, फलाना सरदार आ। जदों तक साडे भी अखां ते पड़दे पए आ ना, सानू समझ ही नहीं भी स्टेट क्राफ्ट की हुंदा। सरकार नूं देखदे आं असीं, सरकार कदे कांग्रेस दी मुड़ के बीजेपी दी, उहदे पिछे भी कुछ पिया, उहदे पिछे इस देश नूं इहदे इंस्टीट्यूट्स किवें घड़ने आ, उहनां दे विच किहड़ी विचारधारा होणी चाहीदी आ, इक देश नूं इक नेशन नूं बिल्ड किवें करना, इह सारा प्रोसैस कौन चलाउंदा है? डीप स्टेट चलाउंदी आ, जिहड़े पिछे इहदे बैठे लोग आ, जिन्होंने पॉलिसियां घड़नियां, जिन्होंने आ चेहरिया जिहड़े राजसी चेहरे आ इन्हां नूं अगे ला के उन्हां पॉलिसियां नूं इंप्लीमेंट करना। जिहड़ी पार्टी मेजोरिटी च आ गई, डीप स्टेट उहदे तों आपदा काम कराउंदा भी इस नेशन नूं इस देश नूं चलाउणा किवें आ। सो असीं जिहड़े खित्ते च वसदे हां, असीं इस देश च माइनोरिटी हां, 2%। हालांकि गिनतियां मेहनतियां तो सानू साडे गुरु पातशाह ने बाहर कढ़िया, गिनतियां मेहनतियां साडे लई मायने नहीं रखदियां, वह वाकई नहीं रखदियां। तां ही वह सवा लख नाल इक लड़ाऊ वाले फलसफे जिहड़े साडे कोले आ, वह इसे करके आ, ते रखणियां भी नहीं चाहीदियां। इत्थे मैं वह गल्लां नहीं करना आ भी थोड़े पसंद आउण ते तुसीं मेरी वाह वाह करो, वह तो मकसद ही नहीं ना। जे ना थोड़े तो वोटां मंगण आए हैं, बाई जी ने कहा आपां तुरीए, तुरांगे, प्लेटफॉर्म भी बनावांगे। और मैं थोनों सही दसा, पंजाब का जिहड़ा हल पिया वह पिया 3-4 लहरां कट्ठियां चलण, इत्थे राजसी लहर चले, समाजिक लहर चले, इत्थे पंथक धार्मिक लहर चले,
ਤੇ ਡਾਂਗ ਸੋਟੇ ਵਾਲਾ ਵੀ ਚੱਲਣ ਬੰਦੇ ਨਾਲ। ਇਹ ਗੱਲ ਨੂੰ ਸਮਝਣ ਦੀ ਜ਼ਰੂਰਤ ਆ। ਜਦੋਂ ਤੱਕ ਇਹ ਚਾਰ ਪੰਜ ਲਹਿਰਾਂ ਇਕੱਠੀਆਂ ਨਹੀਂ ਚੱਲਦੀਆਂ ਤੇ ਉਹਨਾਂ ਦਾ ਆਪਸ ਚ ਕੋਆਰਡੀਨੇਸ਼ਨ ਨਹੀਂ ਬਣਦਾ, ਜਦੋਂ ਤੱਕ ਉਹ ਬੰਦੇ ਇੱਕ ਦੂਜੇ ਨੂੰ ਸਪੇਸ ਦੇ ਕੇ ਨਹੀਂ ਚੱਲਦੇ ਵੀ ਇੱਕ ਦੂਜੇ ਦੀ ਤੁਸੀਂ ਨਿੰਦਿਆ ਵੀ ਕਰ ਸਕਦੇ ਹੋ, ਇੱਕ ਦੂਜੇ ਦੇ ਐਕਸ਼ਨ ਨੂੰ ਵੀ ਨਿੰਦ ਸਕਦੇ ਹੋ, ਤੇ ਉਸ ਗੱਲ ਨੂੰ ਦੂਜੀ ਧਿਰ ਸਮਝੇ ਤੇ ਉਹਦੀ ਖਿਲਾਫ ਜਾਂ ਉਹਦੀ ਦੁਸ਼ਮਣ ਧਿਰ ਨਾ ਬਣ ਕੇ ਖੜੀ ਹੋ ਜਾਏ। ਅੱਜ ਸਾਡੇ ਨਾਲ ਕਿਸਾਨੀ ਸੰਘਰਸ਼ 'ਚ ਕੀ ਹੋ ਰਿਹਾ? ਜੇ ਅਸੀਂ ਆਪਦੇ ਹੀ ਬਜ਼ੁਰਗਾਂ ਦੀ, ਆਪਦੇ ਆਗੂਆਂ ਦੀ ਮਾੜੀ ਮੋਟੀ ਉਹਨਾਂ ਨੂੰ ਕੋਈ ਨਸੀਹਤ ਦਿੰਦੇ ਹਾਂ, ਕਿਉਂ ਨਹੀਂ ਦੇ ਸਕਦੇ? ਦੇ ਸਕਦੇ ਹਾਂ। ਉਮਰ ਦਾ ਤੇ ਗਿਆਨ ਦਾ ਤਾਂ ਕੋਈ ਸੰਬੰਧ ਨਹੀਂ, ਇਹ ਤਾਂ ਪਤਾ ਨਹੀਂ ਕਦੋਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਕਿਹੜੀ ਚਿਣਗ ਤੁਹਾਡੇ ਅੰਦਰ ਲਾ ਦੇਣੀ ਆ, ਕਿਹਦੀ ਜ਼ਮੀਰ ਜਾਗ ਜਾਣੀ ਆ, ਕਿਹਦੇ ਅੱਖਾਂ ਤੋਂ ਪੜਦਾ ਉਹ ਉੱਠ ਜਾਣਾ। ਸੰਤਾਂ ਦੇ ਪੜਦਾ ਅੱਖਾਂ ਤੋਂ ਆਈ ਉੱਠ ਗਿਆ ਸੀ ਨਾ। ਉਦੋਂ ਰਵਾਇਤ ਸੀ ਦਮਦਮੀ ਟਕਸਾਲ ਦੇ ਮੁਖੀ ਸੀ ਵੀ ਜਦੋਂ ਕੋਈ ਮੁਖੀ ਇੱਕ ਅਕਾਲ ਚਲਾਣਾ ਕਰਦਾ, ਔਰ ਸੰਤਾਂ ਨੂੰ ਤਾਂ ਪ੍ਰਤੱਖ ਸੀ ਵੀ ਹੁਣ ਲੜਾਈ ਆਹਮਣੋ ਸਾਹਮਣੀ ਆ, ਹੁਣ ਤਾਂ ਸ਼ਹਾਦਤ ਦੇਣੀ ਪਊ, ਤੇ ਉਹ ਆਉਣ ਵਾਲੇ ਮੁਖੀ ਦਾ ਨਾਂ ਦੱਸ ਕੇ ਜਾਂਦਾ। ਪਰ ਉਹਨਾਂ ਨੇ ਇਹ ਗੱਲ ਸਮਝ ਲਈ ਸੀ ਵੀ ਇੱਥੇ ਸੰਸਥਾਵਾਂ ਤੇ ਇੱਥੇ ਟਕਸਾਲਾਂ ਦੀ ਲੜਾਈ ਨਹੀਂ ਆ, ਲੜਾਈ ਇਦੋਂ ਵੱਡੀ ਆ। ਸੋ ਮੁਖੀ ਦਾ ਨਾਂ ਦੱਸਣਾ ਨਹੀਂ ਦੱਸਣਾ, ਇਹ ਕੋਈ ਉਸ ਵੇਲੇ ਜਿਹੜੇ ਆਗੂ ਜਾਂ ਜਰਨੈਲ ਹੁੰਦੇ ਆ ਨਾ ਕੌਮਾਂ ਦੇ, ਉਹ ਫਿਰ ਆਪਣੀਆਂ ਸੰਸਥਾਵਾਂ ਤੋਂ ਉੱਤੇ ਉੱਠ ਕੇ ਉਹ ਕੌਮ ਦੀ ਗੱਲ ਕਰਦੇ ਆ, ਉਹ ਉਸ ਪੱਧਰ ਤੇ ਜਾ ਕੇ ਸੋਚਦੇ ਆ। ਸਰ ਜਰਨੈਲ ਸਿੰਘ ਨੇ ਅਗਲੇ ਕਿਸੇ ਮੁਖੀ ਦਾ ਨਾਂ ਨਹੀਂ ਦੱਸਿਆ। ਔਰ ਦੇਖੋ ਇਹੋ ਜਿਹਾ ਬਿਰਤਾਂਤ ਰਚਤਾ ਸਾਡੇ ਲਈ ਜਿਹੜਾ ਅਸੀਂ ਸਮਝ ਹੀ ਨਹੀਂ ਸਕੇ, ਇਹੋ ਜਿਹਾ ਬਿਰਤਾਂਤ ਰਚਤਾ ਜਿਹੜੇ ਵੱਡੇ ਵੱਡੇ ਸਾਹਿਤਕਾਰ, ਵੱਡੇ ਵੱਡੇ ਜਿਹੜੇ ਇੰਟਲੈਕਚੁਅਲਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਤਾਂ ਬੁੱਧੀਜੀਵੀ ਆ, ਉਹ ਵੀ ਨਹੀਂ ਰਚ ਸਕੇ, ਕਿਤਾਬਾਂ ਲਿਖ ਲਿਖ ਨਹੀਂ ਰਚ ਸਕੇ। ਜੇ ਕਿਤੇ ਉਹ ਵਰਤਾਰਾ ਨਾ ਵਾਪਰਦਾ, ਅੱਜ ਤੱਕ ਸਾਡੀ ਹੋਂਦ, ਜਿਹੜੀ ਹੋਂਦ ਨੂੰ ਆਪਾਂ ਬਚਾਉਣ ਦੀ ਗੱਲ ਕਰ ਰਹੇ ਹਾਂ, ਇਹ ਤਾਂ ਖਤਮ ਸੀ। ਉਹ ਵਰਤਾਰਾ ਵਾਪਰਿਆ ਤਾਂ ਕਈ ਸੰਘਰਸ਼ੀ ਬੰਦੇ, ਕਈ ਯੋਧੇ ਉੱਠੇ ਜਿਨ੍ਹਾਂ ਨੇ ਕੌਮੀ ਲੜਾਈ ਲੜੀ ਫਿਰ। ਔਰ ਕੌਮੀ ਲੜਾਈ ਲੜਨੀ ਤੇ ਆਪਦੇ ਆਪ ਨੂੰ ਐਂਟੀ ਨੈਸ਼ਨਲ ਜਾਂ ਅਸੀਂ ਐਂਟੀ ਨੈਸ਼ਨਲ ਬਣ ਜਾਂਦੇ ਹਾਂ, ਨਹੀਂ ਅਸੀਂ ਐਂਟੀ ਨੈਸ਼ਨਲ ਨਹੀਂ, ਅਸੀਂ ਦੇਸ਼ ਧਰੋਹੀ ਵੀ ਨਹੀਂ। ਇਹ ਤਾਂ ਸਰਕਾਰ ਦਾ ਕੰਮ ਆ ਸਾਡੇ ਤੇ ਠੱਪੇ ਲਾਉਣਾ, ਸਵੈ ਰੱਖਿਆ ਕਰ ਰਹੇ ਹਾਂ ਅਸੀਂ ਆਪਦੀ। ਇਹਦਾ ਤਾਂ ਤੁਸੀਂ ਵੇਖੋ, ਉਸ ਕੁਦਰਤ ਨੇ ਹਰ ਜੀਵ ਨੂੰ ਸਵੈ ਰੱਖਿਆ ਦਾ ਅਧਿਕਾਰ ਦਿੱਤਾ, ਉਹਦੇ ਕੋਲ ਕੁਛ ਨਾ ਕੁਛ ਸੈਲਫ ਡਿਫੈਂਸ ਮੈਕਨਿਜ਼ਮ ਦਿੱਤਾ, ਕੁਛ ਨਾ ਕੁਛ ਆਪਦਾ ਸੈਲਫ ਡਿਫੈਂਸ ਕਰ ਸਕਦਾ, ਚਾਹੇ ਕੋਈ ਪਸ਼ੂ ਆ, ਚਾਹੇ ਪੰਛੀ ਆ, ਤੇ ਚਾਹੇ ਮਨੁੱਖ ਆ। ਹੁਣ ਸਵੈ ਰੱਖਿਆ ਕਰਨੀ ਵੀ ਤੁਹਾਡੇ ਤੇ ਇਹਨਾਂ ਨੇ ਟੈਗ ਲਾ ਦੇਣੇ ਆ, ਇਹ ਦੇਸ਼ ਧਰੋਹੀ ਆ, ਇਹ ਐਂਟੀ ਨੈਸ਼ਨਲ ਆ। ਤੇ ਜੇ ਆਪਾਂ ਅੱਜ ਇੱਥੇ ਬੈਠ ਕੇ ਅਸਲ ਲੜਾਈ ਦੀ ਗੱਲ ਕਰਦੇ ਹਾਂ ਵੀ ਸਾਡੀ ਜੜ ਕਿੱਥੇ ਪਈ ਆ, ਮਸਲਿਆਂ ਦਾ ਹੱਲ ਕਿਵੇਂ ਹੋਊ, ਮਸਲਿਆਂ ਨੂੰ ਸਮਝੀਏ ਤਾਂ ਸਹੀ, ਤੇ ਸਾਨੂੰ ਕਹਿਣਗੇ ਵੀ ਇਹ ਤਾਂ ਬੰਦੇ ਮਰਵਾਓ। ਦੇਖੋ ਸਾਡੇ ਆਪਦੇ ਬੰਦੇ ਹੀ, ਵੀ ਇਹਦਾ ਬੰਦੇ ਮਰਵਾਓ। ਫਿਰ ਜਿਹੜੇ ਸਾਡੇ ਰਹਿਬਰ, ਸਾਡੇ ਗੁਰੂ ਜੋ ਕੁਛ ਕਰਕੇ ਜਿਹੜਾ ਇਤਿਹਾਸ ਰਚ ਗਏ, ਤੇ ਘੱਲੂਘਾਰਿਆਂ 'ਚ ਸਾਡੀਆਂ ਸ਼ਹਾਦਤਾਂ ਹੋ ਗਈਆਂ, ਉਹ ਤਾਂ ਯਾਰ ਅਸੀਂ ਬੰਦੇ ਮਰਵਾ ਤੇ, ਬੜਾ ਨੁਕਸਾਨ ਕਰਾ ਤਾ। ਇਹ ਵੀ ਇੱਕ ਮਾਨਸਿਕਤਾ ਸਾਡੇ 'ਚ ਚੱਲਦੀ ਆ, ਇਹ ਵੀ ਉਸ ਗੁਲਾਮ ਪ੍ਰਵਿਰਤੀ ਦੀ ਮਾਨਸਿਕਤਾ ਵੀ ਬੜਾ ਨੁਕਸਾਨ ਕਰਾ ਤਾ। ਯਾਰ ਲਹਿਰਾਂ ਕੋਈ ਵਪਾਰ ਕਰਨ ਥੋੜ੍ਹੀ ਗਈਆਂ ਵੀ ਰੋਟੀ ਪਾਣੀ ਦੇ ਮਸਲੇ ਆ, ਲਹਿਰਾਂ 'ਚ ਤਾਂ ਸਿਰ ਦੇਣੇ ਹੀ ਪੈਂਦੇ ਹੁੰਦੇ ਆ ਲਹਿਰਾਂ 'ਚ। ਦੇਖੋ ਜਦੋਂ, ਹੁਣ ਮੈਂ ਤੁਹਾਨੂੰ ਇੱਕ ਇਤਿਹਾਸ, ਪੁਰਾਤਨ ਇੱਕ ਇਤਿਹਾਸ ਦੀ ਗੱਲ ਕਰਦੇ ਹਾਂ, ਕਹਿੰਦੇ ਜਦੋਂ ਮਹਾਭਾਰਤ ਦਾ ਯੁੱਧ ਹੋ ਗਿਆ ਨਾ, ਤੇ ਬਲਰਾਮ ਸੀ ਜਿਹੜਾ, ਉਹ ਕ੍ਰਿਸ਼ਨ ਨੂੰ ਆ ਕੇ, ਕ੍ਰਿਸ਼ਨ ਜੀ ਨੂੰ ਆ ਕੇ ਕਹਿੰਦਾ ਵੀ ਤੂੰ ਦੁਖੀ ਆ, ਤੂੰ ਆਪਸ ਭਾਈਆਂ ਨੂੰ ਲੜਾ ਕੇ ਤੇ ਇਹਨਾਂ ਦਾ ਖੂਨ ਡੋਲਿਆ, ਆ ਧਰਤੀ ਲਾਲ ਹੋ ਗਈ ਗੁਰੂ ਕੁਰਕਸ਼ੇਤਰ ਦੀ, ਤੇ ਜੇ ਤੂੰ ਆਪਦੇ ਆਪ ਨੂੰ ਰੱਬ ਹੀ ਕਹਿਲਾਉਣਾ ਵੀ ਤੂੰ ਰੱਬ ਆ, ਫਿਰ ਤੂੰ ਜਿਹੜੇ ਧਰਮ ਦੀ ਸਥਾਪਨਾ ਕਰ ਰਿਹਾ ਸੀ, ਉਹ ਧਰਮ ਦੀ ਸਥਾਪਨਾ ਕੋਈ ਮਹਾਮਾਰੀ ਫੈਲਾ ਦਿੰਦਾ, ਜਿਹੜੇ ਦੁਖੀ ਆ ਜਾਂ ਧਾਰਮਿਕ ਬੰਦੇ ਉਹਨਾਂ ਨੂੰ ਮਰਵਾ ਦਿੰਦਾ? ਉਹ ਕਹਿੰਦਾ ਨਹੀਂ, ਇਹ ਆਉਣ ਵਾਲੇ ਸਦੀਆਂ ਤੱਕ ਇਸ ਮਨੁੱਖ ਜਾਤ ਨੇ ਇਹ ਤੋਂ ਸਬਕ ਲੈਣਾ। ਜਦੋਂ ਕਿਤੇ
ਮਨੁੱਖਾਂ ਨੂੰ ਮਨੁੱਖੀ ਜਾਤ ਨੂੰ ਮਾਨਸ ਜਾਤ ਨੂੰ ਧਰਮ ਦੀ ਸਥਾਪਨਾ ਦੀ ਲੜਾਈ ਲੜਨੀ ਪਊਗੀ। ਧਰਮ ਬਿਨਾਂ ਖੂਨ ਡੋਲਿਆਂ ਸਥਾਪਿਤ ਹੋ ਹੀ ਨਹੀਂ ਸਕਦਾ। ਤੁਸੀਂ ਉਦੋਂ ਬਾਅਦ ਇਤਿਹਾਸ ਦੇਖ ਲਓ ਔਰ ਉਸੇ ਧਰਮ ਉਸੇ ਯੁੱਧ ਚੋਂ ਇਹ ਵਾਇਲੈਂਸ ਕਹਿੰਦੇ ਆ ਨਾ ਵੀ ਵਾਇਲੈਂਸ ਕਰਾਤੀ ਵੀ ਦੇਖੋ ਇਹ ਤਾਂ ਲਾਲ ਕਿਲ੍ਹਾ ਹਿੰਸਾ ਕਿਵੇਂ ਸਰਕਾਰਾਂ ਇਹ ਆਪਦੀਆਂ ਬੋਲੀ ਘੜਦੀਆਂ ਤੇ ਸਾਨੂੰ ਉਸ ਬੋਲੀ ਦੇ ਥਰੂ ਦੇਖਣ ਲਾ ਦਿੰਦੀਆਂ। ਸਾਨੂੰ ਐਂ ਲੱਗਦਾ ਵੀ ਵਾਕਈ ਯਾਰ ਸਾਡਾ ਬੰਦਾ ਮੈਨੂੰ ਆਪਦੇ ਆਪ ਨੂੰ ਲੱਗ ਜਾਂਦਾ ਯਾਰ ਕੁਛ ਗਲਤ ਤਾਂ ਨਹੀਂ ਕਰ ਬੈਠੇ। ਐਡਾ ਵੱਡਾ ਬਿਰਤਾਂਤ ਆ, ਐਡਾ ਵੱਡਾ ਬਿਰਤਾਂਤ ਰਚਦੇ ਆ ਫਿਰ ਆਪਦੇ ਸਿਧਾਂਤਾਂ ਤੇ ਵਾਪਸ ਜਾਂਦੇ ਆ। ਕਹਿੰਦੇ ਨਹੀਂ ਇਹ ਤਾਂ ਇੱਕ ਵਹਿਣ ਸੀ। ਉੱਥੇ ਕੋਈ ਦੀਪ ਸਿੱਧੂ ਹੁੰਦਾ, ਦੀਪ ਸਿੱਧੂ ਕੀ ਤਿਣਕਾ, ਇੱਕ ਹਵਾ ਆਉਂਦੀ ਆ, ਝੱਖੜ ਆਉਂਦਾ, ਵਹਿਣ ਆਉਂਦਾ, ਵੇਗ ਵਗਦਾ ਉਹਦੇ ਚ, ਉਹ ਵਗ ਜਾਂਦਾ ਨਾਲ ਹੀ। ਉੱਥੇ ਉਹਦਾ ਕੋਈ ਹਸਤੀ ਨਹੀਂ ਆ। ਲਹਿਰਾਂ ਦਾ ਇੱਕ ਵੇਗ ਹੁੰਦਾ, ਹੁਣ ਉਹ ਲਹਿਰਾਂ ਚ ਉਸ ਵੇਗ ਦੇ ਹਿਸਾਬ ਨਾਲ ਵਰਤਾਰੇ ਵਾਪਰਨੇ ਹੁੰਦੇ ਆ। ਸਰਕਾਰਾਂ ਨੂੰ ਕਹਿੰਦੀਆਂ ਇਹਨਾਂ ਨੇ ਵਾਇਲੈਂਸ ਕਰਾਤਾ, ਇਹਨਾਂ ਨੇ ਆਹ ਕਰਾਤਾ, ਸਾਡੇ ਬੰਦੇ ਵੀ ਮੰਨ ਜਾਂਦੇ ਆ। ਤੇ ਉਹ ਮਹਾਭਾਰਤ ਚੋਂ ਗੀਤਾ ਨਿਕਲੀ, ਉਹ ਵਾਇਲੈਂਸ ਚੋਂ ਹੀ ਨਿਕਲੀ ਸੀ ਨਾ। ਧਰਮ ਯੁੱਧ ਕਿਹਾ ਗਿਆ ਉਸ ਮਹਾਭਾਰਤ ਦੇ ਯੁੱਧ ਨੂੰ, ਉਹ ਵਾਇਲੈਂਸ ਹੀ ਸੀ ਨਾ। ਧਰਤੀ ਕੁਰੂਕਸ਼ੇਤਰ ਦੀ ਲਾਲ ਹੋ ਗਈ ਸੀ। ਸੋ ਸਾਨੂੰ ਆਪਦੇ ਬੜਾ ਕੁਛ, ਮੈਂ ਦੇਖੋ ਇਹ ਗੱਲਾਂ ਇਸ ਕਰਕੇ ਕਰ ਰਿਹਾ, ਰਾਜਸੀ ਚੇਤਨਾ ਤੇ ਸਾਡੀ ਲੜਾਈ ਕੀ ਆ ਜਦੋਂ ਤੱਕ ਸਾਨੂੰ ਇਹ ਨਹੀਂ ਪਤਾ ਲੱਗੂ ਉਦੋਂ ਤੱਕ ਅਸੀਂ ਬਹੁਤ ਲੜਾਈਆਂ ਲੜੀ ਜਾਵਾਂਗੇ, ਸਾਡਾ ਫੌਂ ਪੈਣਾ ਹੀ ਨਹੀਂ ਕਿਤੇ। ਸੋ ਸਾਡੀ ਰਾਜਸੀ ਚੇਤਨਾ ਦਾ ਪੱਧਰ ਇਸ ਸਟੇਟ ਨੇ ਸਾਡੀ ਮਾਨਸਿਕਤਾ ਨੂੰ ਫੜ ਕੇ ਅੱਜ ਜੋ ਕ੍ਰੀਏਟ ਕੀਤਾ ਹੋਇਆ ਨਾ, ਜੋ ਸਾਡਾ ਰਾਜਸੀ ਚੇਤਨਾ ਦਾ ਇੱਕ ਪੱਧਰ ਬਣ ਗਿਆ, ਉਹ ਬਹੁਤ ਨੀਵਾਂ। ਸਾਨੂੰ ਉੱਤੇ ਚੱਕਣਾ ਪਊ। ਇੱਕ ਕਲੈਕਟਿਵ ਕੌਨਸ਼ੀਅਸਨੈਸ ਹੁੰਦੀ ਆ ਕੌਮ 'ਚ, ਇੱਕ ਸਮੂਹਿਕ ਚੇਤਨਾ, ਸਾਨੂੰ ਉਸ ਸਮੂਹਿਕ ਚੇਤਨਾ ਨੂੰ ਵੀ ਉੱਤੇ ਚੱਕਣਾ ਪਊਗਾ। ਜਿਹੜੇ ਨੌਜਵਾਨ ਇੱਥੇ ਬੈਠੇ ਆ ਉਹਨਾਂ ਦੀ ਬਹੁਤ ਵੱਡੀ ਰਿਸਪੋਂਸੀਬਿਲਟੀ ਆ ਬਾਈ ਜੀ। ਤੁਸੀਂ ਵਾਕਈ ਉਹ ਧਰਮ ਯੁੱਧ ਲੜ ਰਹੇ ਹੋ। ਇੱਕ ਪਾਸੇ ਮੋਦੀ ਸਰਕਾਰ ਖੜੀ ਆ ਜਿਨ੍ਹਾਂ ਨੇ ਇੱਕ ਆਪਦੀ ਫਾਸਿਸਟ ਫਾਸ਼ੀਵਾਦ ਦੀ ਇੱਕ ਕੌਂਸਟੀਟਿਊਂਸੀ ਤਿਆਰ ਕਰ ਲਈ, ਲੋਕ ਤਿਆਰ ਕਰ ਲਏ। ਉਹ ਹੋ ਸਕਦਾ 70 ਕਰੋੜ ਹੋਣ ਕਿ 80 ਕਰੋੜ ਹੋਣ, ਗਿਣਤੀ ਤਾਂ ਆਪਾਂ ਨੂੰ ਨਹੀਂ ਪਤਾ, ਪਰ ਤਕਰੀਬਨ ਇੱਥੇ ਕਿ ਖੜੇ ਆ। ਉਹ ਬੰਦੇ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਉਹਨਾਂ ਦਾ ਪੋਲੀਟੀਕਲ ਅਤੇ ਧਾਰਮਿਕ ਆਈਡੀਆ ਹੀ ਬਦਲ ਗਿਆ। ਜੋ ਔਰੰਗਜ਼ੇਬ ਕਰਦਾ ਸੀ, ਜੋ ਅੱਜ ਇਹ ਕਰ ਰਹੇ, ਇਹਨਾਂ 'ਚ ਕੋਈ ਫਰਕ ਨਹੀਂ। ਉਹਦਾ ਵੀ ਦੇਖੋ, ਹਜ਼ਰਤ ਮੁਹੰਮਦ ਸਾਹਿਬ ਨੇ ਕਦੇ ਇਹ ਥੋੜ੍ਹੀ ਸਿਖਾਇਆ ਸੀ ਵੀ ਤੁਸੀਂ ਜਾ ਕੇ ਕਤਲੇਆਮ ਕਰੋ, ਜਨੇਊ ਲਾਓ, ਸਿਰ ਕਲਮ ਕਰੋ। ਔਰ ਇਹੋ ਜਿਹੇ ਜਿਹੜੇ ਨੌਵੇਂ ਪਾਤਸ਼ਾਹ ਦੇ ਨਾਲ ਜੋ ਹੋਇਆ, ਉਦੋਂ ਪਹਿਲਾਂ ਸਾਡੇ ਪੰਜਵੇਂ ਪਾਤਸ਼ਾਹ ਨਾਲ ਜੋ ਹੋਇਆ, ਜੇ ਇਸ ਤਰ੍ਹਾਂ ਤੁਸੀਂ ਵਰਤਾਰੇ ਵਪਾਰੋ, ਇਹ ਕੋਈ ਹਜ਼ਰਤ ਮੁਹੰਮਦ ਸਾਹਿਬ ਜਾਂ ਇਸਲਾਮ ਨਹੀਂ ਸਿਖਾਉਂਦਾ। ਪਰ ਔਰ ਕਿਸੇ ਬੰਦੇ ਦਾ, ਕਿਸੇ ਹੁਕਮਰਾਨ ਦਾ ਐਡਾ ਜੇਰਾ ਜਾਂ ਉਹਦੀ ਆਤਮਕ ਤੌਰ ਤੇ ਉਹਦੀ ਆਤਮਾ ਐਡਾ ਭਾਰ ਝੱਲ ਸਕੇ, ਇਹ ਵੀ ਨਹੀਂ ਹੁੰਦਾ ਵੀ ਐਡਾ ਜ਼ੁਲਮ ਕਰ ਦਿਓ ਤੁਸੀਂ, ਲੱਖਾਂ ਬੰਦੇ ਉਹ ਮਾਰ ਦਿਓ ਤੇ ਤੁਹਾਡੀ ਆਤਮਾ ਇੰਨਾ ਭਾਰ ਝੱਲ ਕੇ, ਇਹ ਨਹੀਂ ਹੁੰਦਾ। ਉਹਨਾਂ ਦਾ ਧਰਮ ਦਾ ਤੇ ਪੋਲੀਟੀਕਲ ਆਈਡੀਆ ਵੱਖਰਾ ਹੁੰਦਾ। ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇੱਕ ਧਰਮ ਯੁੱਧ ਲੜ ਰਹੇ ਹਾਂ, ਅਸੀਂ ਇਨਸਾਫ ਕਰ ਰਹੇ ਹਾਂ। ਸੋ ਜੋ ਔਰੰਗਜ਼ੇਬ ਕਰ ਰਿਹਾ ਸੀ, ਵਹਾਬਿਜ਼ਮ ਉਹਨੂੰ ਕਹਿੰਦੇ ਸੀ, ਵਹਾਬੀ, ਉਹੀ ਅੱਜ ਇੱਕ ਵੱਖਰੇ ਰੂਪ 'ਚ ਮੋਦੀ ਸਰਕਾਰ ਕਰ ਰਹੀ ਹੈ। ਜੋ ਉਸ ਵੇਲੇ ਉਹਨੇ ਇੱਕ ਆਪਦੀ ਕੌਂਸਟੀਟੂਐਂਸੀ ਤਿਆਰ ਕਰ ਲਈ ਸੀ, ਇਹਨਾਂ ਨੇ ਵੀ ਇੱਕ ਆਪਦੀ ਕੌਂਸਟੀਟੂਐਂਸੀ ਤਿਆਰ ਕਰ ਲਈ ਹੈ। ਸੋ ਜਿਹੜੇ ਸੰਘਰਸ਼ੀ ਬੰਦੇ ਬੈਠੇ ਆ ਉਹ ਇਸ ਧਰਤੀ 'ਤੇ ਹੀ ਬੈਠੇ ਆ। ਮੈਂ ਫਿਰ ਕਹਿੰਦਾ, ਜਿਸ ਦਿਨ ਪੰਜਾਬ ਨੇ ਇਹ ਸੰਘਰਸ਼ ਲੜਿਆ ਤੇ ਸਟੇਟ ਨੂੰ ਇਹ ਸਟੇਟ ਨੂੰ ਟੱਕਰ ਦਿੱਤੀ ਆ, ਮੱਥਾ ਲਾਇਆ, ਲੈ ਹੋਰ ਕਿਸੇ ਖਿੱਤੇ ਦਾ ਬੰਦਾ ਕੋਈ ਲੜ ਕੇ ਦਿਖਾ ਦੇ। ਇਹ ਕਿਉਂ ਇਸ ਧਰਤੀ ਤੋਂ, ਇਹਦਾ ਵੀ ਇਹਦੇ ਵੀ ਪਿੱਛੇ ਕਾਰਨ ਆ। ਜਿਹੜਾ ਇਨਕਲਾਬ ਇਸ ਧਰਤੀ ਨੇ 250 ਸਾਲ ਜਦੋਂ ਗੁਰੂ ਸਾਡੇ ਰਹਿਬਰ ਇੱਥੇ ਜਿਸਮਾਨੀ ਰੂਪ 'ਚ ਮੌਜੂਦ ਸੀ, ਜਿਹੜਾ ਇਨਕਲਾਬ ਇਸ ਧਰਤੀ ਨੇ ਦੇਖਿਆ ਉਹ ਇਸ ਖਿੱਤੇ 'ਚ ਕਿਸੇ ਹੋਰ ਧਰਤੀ ਨੇ ਦੇਖਿਆ ਹੀ ਨਹੀਂ। ਵਾਕਈ ਕਿਤੇ ਕੋਈ ਇਨਕਲਾਬ ਨਹੀਂ ਆਇਆ। ਉਹ ਇਨਕਲਾਬ ਆਇਆ ਤਾਂ ਇਸ ਧਰਤੀ 'ਤੇ ਆਇਆ, ਜਦੋਂ ਕਿਤੇ ਹਕੂਕ ਹੱਕ ਦੀ ਗੱਲ ਹੁੰਦੀ ਹੈ ਤਾਂ ਇਹ ਧਰਤੀ ਦੇ ਲੋਕ ਪਹਿਲਾਂ ਖੜੇ ਹੋ ਜਾਂਦੇ ਆ। ਔਰ ਇਹ ਵਰਤਾਰਾ ਵਾਪਰਦਾ ਰਹਿਣਾ, ਪਰ ਜੇ ਅਸੀਂ ਗੱਲ ਕਰਦੇ ਹਾਂ ਮਸਲਿਆਂ ਦੀ ਸਮਝ, ਫਿਰ ਉਹਨਾਂ ਦਾ ਹੱਲ। ਜਦੋਂ ਯਹੂਦੀਆਂ ਦੇ ਇਹ ਵਰਤਾਰਾ ਵਾਪਰਦਾ ਸੀ ਨਾ, ਕੌਮ ਨੇ ਇਕੱਠਾ ਆਪਦੇ ਆਪ ਨੂੰ ਯਹੂਦੀਆਂ ਨੇ ਕਰਕੇ
ਤੇ ਬਾਕੀ ਕੌਮਾਂ ਨਾਲੋਂ ਬਾਕੀ ਜਿਹੜੇ ਖਿੱਤਿਆਂ ਦੇ ਲੋਕਾਂ ਨਾਲੋਂ ਤੋੜ ਲਿਆ ਤੋੜ ਕੇ ਤੇ ਉਹ ਇਹ ਸਮਝਣ ਲੱਗ ਗਏ ਵੀ ਯਾਰ ਇਹ ਹੋ ਚੱਲ ਕਿਉਂ ਰਿਹਾ ਆ ਸਾਡੇ 'ਚ ਸਿੱਖਿਆ ਦਾ ਪੱਧਰ ਏਡਾ ਉੱਚਾ ਸਾਡੇ ਬੰਦੇ ਅਫਸਰ ਜਰਨੈਲ ਆ ਸਾਡੇ ਕੋਲੇ ਸਾਇੰਟਿਸਟ ਬੈਠੇ ਆ ਆਇਨਸਟਾਈਨ ਵਰਗੇ ਸਾਡੇ ਕੋਲੇ ਲਿਆਕਤ ਇੰਨੀ ਆ ਫਿਰ ਕਿਉਂ ਸਾਡੇ ਨਾਲ ਇਹ ਕੰਮ ਹੋ ਗਏ ਫਿਰ ਉਹਨਾਂ ਨੇ ਇਹ ਗੱਲ ਸਮਝੀ ਕਹਿੰਦੇ ਜਦੋਂ ਕਿਤੇ ਬਹੁਤ ਗਿਣਤੀ 'ਚ ਕਿਸੇ ਕੌਮ 'ਚ ਇੱਕ ਜਿਹੜੀ ਜੈਨੋਸਾਈਡ ਇੰਪਲਸ ਇਹਦੀ ਪੰਜਾਬੀ ਮਾੜੀ ਜੀ ਕਰੋ ਜੀ ਜੈਨੋਸਾਈਡ ਇੰਪਲਸ ਨੂੰ ਕੀ ਕਹਿੰਦੇ ਆ ਕਿਸੇ ਹੋਰ ਕੌਮ ਨੂੰ ਮਾਰਨ ਦੀ ਜਿਹੜੀ ਜਾਂ ਉਹਨੂੰ ਖਤਮ ਕਰਨ ਦੀ ਇੱਕ ਬਿਰਤੀ ਪਈ ਹੋਵੇ ਨਾ ਹਾਂਜੀ ਨਸ਼ਲਕੁਸ਼ੀ ਦੀ ਬਿਰਤੀ ਪਈ ਹੋਵੇ ਉਹ ਕਿਸੇ ਖਾਸ ਇਤਿਹਾਸਕ ਮੌਕੇ ਤੇ ਪ੍ਰਗਟ ਹੁੰਦੀ ਆ ਕਿਸੇ ਖਾਸ ਇਤਿਹਾਸਕ ਮੋੜ ਤੇ ਜਾ ਕੇ ਪ੍ਰਗਟ ਹੁੰਦੀ ਆ ਫਿਰ ਉਸ ਵੇਲੇ ਤੁਹਾਡੇ ਸਿੱਖਿਆ ਕਿੰਨੀ ਆ ਤੁਹਾਡੇ ਕੋਲੇ ਅਫਸਰ ਕਿੰਨੇ ਹੋ ਤੁਸੀਂ ਇਹ ਮੈਟਰ ਹੀ ਨਹੀਂ ਕਰਦਾ ਜਿਹੜੇ ਜਨਰਲ ਅਰੋੜਾ ਬੰਗਲਾਦੇਸ਼ ਵਾਰ ਦੇ ਹੀਰੋ 84 ਵੇਲੇ ਉਹਨਾਂ ਨੂੰ ਵੀ ਆਪਦੀ ਜਾਨ ਬਚਾਉਣੀ ਪਈ ਸੀ ਇੱਥੋਂ ਤੱਕ ਕਿ ਹੋਮ ਮਿਨਿਸਟਰ ਰਾਸ਼ਟਰਪਤੀ ਨੂੰ ਆਪਦੀ ਜਾਨ ਬਚਾਉਣੀ ਪਈ ਸੀ ਸੋ ਜਦੋਂ ਨਸ਼ਲਕੁਸ਼ੀ ਦੀ ਬਿਰਤੀ ਨਹੀਂ ਕਿਤੇ ਇਹ ਬਿਰਤੀ ਕਿਤੇ ਚੱਲ ਰਹੀ ਹੈ ਥੱਲੇ ਉਹ ਇੱਕ ਖਾਸ ਇਤਿਹਾਸਕ ਮੋੜ ਆਉਂਦਾ ਉਸ ਵੇਲੇ ਉਹ ਪ੍ਰਗਟ ਹੋ ਜਾਂਦੀ ਆ ਫਿਰ ਇਹ ਬਸ ਇਹ ਕੁਛ ਨਹੀਂ ਦੇਖਦੇ ਤੇ ਸਾਡੇ ਨਾਲ ਉਹ ਮੋੜ ਆਏ ਹੋਏ ਆ ਹੋ ਸਕਦਾ ਆਉਣ ਵਾਲੇ ਸਮੇਂ 'ਚ ਵੀ ਉਹ ਮੋੜ ਆਉਣ ਤੇ ਫਿਰ ਕੌਮ ਨੂੰ ਕਰਨਾ ਕੀ ਚਾਹੀਦਾ ਪੰਜਾਬੀਆਂ ਨੂੰ ਕਰਨਾ ਕੀ ਚਾਹੀਦਾ ਜਦੋਂ ਤੱਕ ਅਸੀਂ ਕਲੈਕਟਿਵ ਕੌਨਸ਼ੀਅਸਨੈਸ ਰਾਜਸੀ ਚੇਤਨਾ ਸਟੇਟ ਕਰਾਫਟ ਡੀਪ ਸਟੇਟ ਕੀ ਆ ਕੰਮ ਕਿਵੇਂ ਹੁੰਦੀਆਂ ਏਜੰਸੀਆਂ ਕੀ ਕੰਮ ਕਰਦੀਆਂ ਸਾਡੇ ਤਾਂ ਸਿੱਧਾ ਜਿਹਾ ਲੱਗ ਜਾਂਦਾ ਨਾ ਵੀ ਦੀਪ ਸਿੱਧੂ ਏਜੰਸੀਆਂ ਦਾ ਬੰਦਾ ਜੀ ਆ ਖੜਾ ਸਾਹਮਣੇ ਅਸੀਂ ਤਾਂ ਐਂ ਸਮਝ ਲੈਂਦੇ ਹਾਂ ਵੀ ਏਜੰਸੀਆਂ ਦੇ ਬੰਦੇ ਐਂ ਤੁਰੇ ਫਿਰਦੇ ਆ ਤੇ ਉਹਨਾਂ ਦਾ ਉਹ ਤੁਹਾਡੇ ਨਾਲ ਆਹ ਗੱਲ ਆ ਕੇ ਕਰਨਗੇ ਜਿਹੜੀਆਂ ਗੱਲਾਂ ਮੈਂ ਕਰ ਰਿਹਾ ਸੋ ਇਹ ਗੱਲਾਂ ਜਦੋਂ ਤੱਕ ਸਾਡੇ ਸਮਝ ਨਹੀਂ ਆਉਣਗੀਆਂ ਸਾਨੂੰ ਸਾਡੇ ਮਸਲੇ ਨਹੀਂ ਸਮਝ ਆਉਣੇ ਤੇ ਉਹਨਾਂ ਦੇ ਹੱਲ ਨਹੀਂ ਨਿਕਲਣੇ ਬਾਕੀ ਇੱਕ ਗੱਲ ਜ਼ਰੂਰ ਆ ਜਦੋਂ ਇਨਕਲਾਬ ਲਿਆਉਣਾ ਦੇਖੋ ਇਨਕਲਾਬ ਹੁਣ ਦਿੱਲੀ ਬਹਿ ਕੇ ਜੇ ਅਸੀਂ ਕਹੀਏ ਕੋਈ ਅੰਬ ਆ ਤੇ ਅਸੀਂ ਤੋੜ ਲਈਏ ਇਹ ਕੋਈ ਅੰਬ ਤਾਂ ਨਹੀਂ ਆ ਵੀ ਅਸੀਂ ਤੋੜ ਲਾਂਗੇ ਕੋਈ ਫਲ ਫਰੂਟ ਨਹੀਂ ਆ ਇਹਦੇ ਕੋਈ ਫਾਰਮੂਲੇ ਵੀ ਨਹੀਂ ਹੁੰਦੇ ਸੋ ਪਰ ਇਨਕਲਾਬ ਵਾਸਤੇ ਜਿੰਨੇ ਇਨਕਲਾਬੀ ਯੋਧੇ ਹੋਏ ਆ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਆ ਜਿਹੜੇ ਤੁਸੀਂ ਬੈਠੇ ਹੋ ਨਾ ਪਿੰਡਾਂ ਦੇ ਆਪਾਂ ਬੰਦੇ ਬੈਠੇ ਹਾਂ ਵੀ ਜਦੋਂ ਕਿਤੇ ਇਨਕਲਾਬ ਨੇ ਉੱਠਣਾ ਜਾਂ ਆਉਣਾ ਉਹਨੇ ਪਿੰਡਾਂ 'ਚ ਉੱਠਣਾ ਸ਼ਹਿਰਾਂ ਵਾਲੇ ਨੇ ਮੁੜ ਕੇ ਮਗਰ ਲੱਗਣਾ ਤੁਹਾਡੇ ਨਹੀਂ ਤਾਂ ਸ਼ਹਿਰਾਂ ਵਾਲੇ ਇੱਕ ਆਪਣੇ ਮੈਂ ਜਦੋਂ ਜੇਲ੍ਹ 'ਚ ਸੀ ਨਾ ਅਤੇ ਉੱਥੇ ਮੇਰੀ ਮੁਲਾਕਾਤ ਯਾਸਿਨ ਮਲਿਕ ਨਾਲ ਹੋਈ ਉਹ ਜੰਮੂ ਕਸ਼ਮੀਰ ਲਿਬਰੇਸ਼ਨ ਫੋਰਸ ਦਾ ਕਮਾਂਡਰ ਇਨ ਚੀਫ ਸੀ ਉਹਦੇ ਬਾਅਦ ਉਹਨਾਂ ਨੇ ਆਪਦਾ ਹਥਿਆਰਬੰਦ ਸੰਘਰਸ਼ ਜਿਹੜਾ ਉਹ ਸੀਜ਼ ਫਾਇਰ ਹੋਈ ਅਤੇ ਉਹਨਾਂ ਨੇ ਫਿਰ ਇੱਕ ਪੀਸਫੁਲ ਸਟਰਗਲ ਸ਼ੁਰੂ ਕੀਤੀ ਪਰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ 'ਚ ਸਪੇਸ ਤਾਂ ਮਿਲਦੀ ਨਹੀਂ ਹੁੰਦੀ ਤਾਂ ਸੰਘਰਸ਼ ਉੱਥੋਂ ਤੱਕ ਪਹੁੰਚਦਾ ਅਤੇ ਉਹਨਾਂ ਨੂੰ ਪੀਸਫੁਲ ਸਟਰਗਲ 'ਚ ਵੀ ਸਪੇਸ ਨਹੀਂ ਦਿੱਤੀ ਗਈ ਚੱਕ ਚੱਕ ਜੇਲ੍ਹਾਂ 'ਚ ਸਿੱਟਤਾ ਇਹ ਆਪਣੇ ਨਾਲ ਵੀ ਹੋਣੀਆਂ ਗੱਲਾਂ ਹਜੇ ਤਾਂ 2 ਮਹੀਨੇ ਹੀ ਲਾਏ ਆ ਸੋ ਉਹਨੇ ਮੈਨੂੰ ਇੱਕ ਗੱਲ ਦੱਸੀ ਅਤੇ ਉਹ ਕਹਿੰਦਾ ਉਹਨੇ ਮੈਨੂੰ ਇੱਕ ਪੋਇਟਰੀ ਸ਼ੇਅਰ ਦੱਸਿਆ ਕਹਿੰਦਾ ਤੇਰੇ ਜਮ ਕੋ ਤੇਰੇ ਗਮ ਕੋ ਜਾਂ ਕੀ ਤਲਾਸ਼ ਥੀ ਤੇਰੇ ਜਾਣ ਸਾਰ ਚਲੇ ਗਏ ਤੇਰੀ ਰਾਹ ਮੈਂ ਕਰਤੇ ਥੇ ਸਰ ਤਲਬ ਸਰੇ ਰਾਹ ਗੁਜ਼ਰ ਚਲੇ ਗਏ ਯੇ ਹਮ ਹੀ ਥੇ ਜਿਨਕੇ ਲਿਬਾਸ ਪਰ ਸਰੇ ਰਾਹ ਸਿਆਹੀ ਲਿਖੀ ਗਈ ਯਹੀ ਦਾਗ ਸਜਾ ਸਜਾ ਕੇ ਹਮ ਸਰੇ ਬਜ਼ਮੇ ਯਾਰ ਚਲੇ ਗਏ ਨਾ ਰਹਾ ਰੁਖੇ ਜਨੂਨੇ ਵਫਾ ਯੇ ਰਸਮੋ ਯੇ ਦਾਰ ਕਰੋਗੇ ਕਿਆ न रहा रखे जिन्होंने वफा ये रस्मो ये दार करोगे क्या जिन्हें जुल्मे सितम पर नाज था वो गुनेगार चले गए ये हम ही थे जिनके लिबास पे सरे राह से आही लिखी गई यही दाग सजा सजा के हम सरे बज में आए चले गए हुणे जदों मैनूं उन्होंने शेर सुनाया मैं उन्होंने एक सवाल पूछा सी मैं क्या यार इन्ने मेरे ते दूषणबाजी इन्ना कुछ गदार परिवार नूं घरीस लिया ਕਹਿੰਦਾ ਬਾਈ ਜੀ ਜਿਹੜੇ ਰਾਹ 'ਤੇ ਤੂੰ ਤੁਰ ਪਿਆ ਜਿਹੜੀ ਧਿਰ ਨਾਲ ਮੱਥਾ ਲਾਈ ਬੈਠਾ ਉਹਨਾਂ ਨੇ ਤੇਰੇ ਲਿਬਾਸ 'ਤੇ ਆਹੀ ਛਿੱਟੇ ਪਾਉਣੇ ਆ
ਇਹੀ ਛਿੱਟੇ ਇਹੀ ਡਾਂਗ ਸਜਾ ਸਜਾ ਕੇ ਤੈਨੂੰ ਉਹ ਸਾਰੇ ਬਾਜ਼ਮੇ ਬਾਜ਼ਾਰਾਂ ਚੋਂ ਨਿਕਲਣਾ ਪੈਣਾ ਤੇ ਉਹਨੂੰ ਸਜਾ ਕੇ ਨਿਕਲਣਾ ਪੈਣਾ ਵੀ ਆਹ ਵੇਖੋ ਮੇਰੇ ਦਾਗ ਆਹ ਵੇਖੋ ਮੇਰੇ ਛਿੱਟੇ ਤੇ ਜਿਹੜੇ ਕਹਿੰਦੇ ਹੁੰਦੇ ਨਾ ਤੇਰੇ ਗਮ ਕੋ ਜਾਂ ਕੀ ਤਲਾਸ਼ ਥੀ ਤੇਰੇ ਜਾਣੇ ਸਾਰ ਚਲੇ ਗਏ ਵੀ ਬਾਈ ਅਸੀਂ ਨਾਲ ਆ ਯਾਰ ਅਸੀਂ ਕੋਈ ਨੀ ਤੇਰੇ ਨਾਲ ਆ ਖੜੇ ਹਾਂ ਉਹਦਾ ਸਭ ਤੋਂ ਪਹਿਲਾਂ ਉਹਨਾਂ ਨੇ ਪਾਸੇ ਹੋ ਜਾਣਾ ਹੁੰਦਾ ਪਰ ਜਿਹੜੇ ਬੰਦਿਆਂ ਨੇ ਖੜਨਾ ਹੁੰਦਾ ਉਹ ਪਿੰਡਾਂ ਚ ਬੈਠੇ ਆ ਹੁਣ ਜੇ ਅਗਲੀ ਵਾਰੀ ਪੰਜਾਬ ਜਾਏਗਾ ਤਾਂ ਪਿੰਡਾਂ ਚ ਹੋ ਜੀ ਉਹ ਬੰਦੇ ਤੇਰੇ ਨਾਲ ਤੁਰਨਗੇ ਉਹ ਬੰਦੇ ਇਨਕਲਾਬ ਲੈ ਕੇ ਆਉਣਗੇ ਆ ਸ਼ਹਿਰੀਆਂ ਨੇ ਵਪਾਰੀਆਂ ਨੇ ਸਭ ਤੋਂ ਪਹਿਲਾਂ ਬਚਣਾ ਹੁੰਦਾ ਸੋ ਇਹ ਗੱਲਾਂ ਅਗਲਿਆਂ ਦੇ ਤਾਂ ਤਜਰਬੇ ਆ ਆਪਾਂ ਉਹ ਤਜਰਬਿਆਂ ਤੋਂ ਮਾੜਾ ਮੋਟਾ ਸਿੱਖ ਲੈਂਦੇ ਹਾਂ ਆਪਣੇ ਕੋਲੇ ਤਾਂ ਕਿਹੜੇ ਤਜਰਬੇ ਆ ਤੇ ਜਾਂ ਇਹ ਵੀ ਕਹਿ ਲਓ ਵੀ ਜਜ਼ਬਾ ਵੀ ਸਾਰੇ ਜਿਹੜੇ ਸਾਡੇ ਇੱਥੇ ਸੰਘਰਸ਼ੀ ਬੰਦੇ ਬੈਠੇ ਆ ਇਹਨਾਂ ਤੋਂ ਮਾੜਾ ਮਾੜਾ ਸਿੱਖਦੇ ਹਾਂ ਵੀ ਚਲੋ ਤੁਰੀਏ ਜੀ ਚਲੋ ਤੁਰੀਏ ਇਕੱਠੇ ਹੋ ਕੇ ਪਰ ਜਿਵੇਂ ਦਾਨਗੜ ਬਾਈ ਜੀ ਨੇ ਇੱਕ ਗੱਲ ਕਹੀ ਸੀ ਵੀ ਕੋਈ ਪਲੈਟਫਾਰਮ ਕ੍ਰੀਏਟ ਕਰੀਏ ਪਲੈਟਫਾਰਮ ਆਪਾਂ ਬਿਲਕੁਲ ਸਾਨੂੰ ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਚਾਰ ਤਰ੍ਹਾਂ ਦੀ ਜਥੇਬੰਦਕ ਢਾਂਚਾ ਪੰਥਕ ਮਸਲਿਆਂ ਤੇ ਬੋਲਣ ਮੈਂ ਤਾਂ ਸਾਬਤ ਸੂਰਤ ਵੀ ਨਹੀਂ ਹੈ ਪੰਥਕ ਮਸਲਿਆਂ ਤੇ ਬੋਲ ਵੀ ਨਹੀਂ ਸਕਦਾ ਐਕਸੈਪਟੇਬਿਲਿਟੀ ਵੀ ਨਹੀਂ ਹੈ ਨਾ ਤਾਂ ਇਸ ਕਰਕੇ ਸਾਡੇ ਸਾਬਤ ਸੂਰਤ ਬੰਦੇ ਪੰਥਕ ਮਸਲਿਆਂ ਤੇ ਪੰਥ ਦੀ ਰਾਜਨੀਤੀ ਤੇ ਬੋਲਣ ਸਮਾਜਿਕ ਤੇ ਸਮਾਜ ਦੇ ਤੇ ਰਾਸੀ ਮਸਲਿਆਂ ਤੇ ਬੋਲਣ ਪੰਜਾਬ ਦੇ ਫਿਰ ਸਾਡੇ ਕੋਲੇ ਜਿਹੜੀ ਅਸੀਂ ਇੱਕ ਗੱਲ ਕਰਦੇ ਸੀ ਵੀ ਉਹ ਧਿਰ ਵੀ ਹੋਵੇ ਜਿਹੜੀ ਅੱਖਾਂ 'ਚ ਅੱਖਾਂ ਪਾ ਕੇ ਸਰਕਾਰ ਨਾਲ ਗੱਲਾਂ ਕਰ ਸਕੇ ਜਿਵੇਂ ਹੀ ਡਾਂਗ ਸੋਟੇ ਵਾਂਗੂ ਗੱਲਾਂ ਕਰ ਸਕੇ ਵੀ ਅਸੀਂ ਦੱਸੋ ਜੀ ਅਤੇ ਇੱਕ ਮੇਨ ਸਟ੍ਰੀਮ ਪੋਲੀਟਿਕਸ ਕੀ ਆ ਵੋਟ ਪੋਲੀਟਿਕਸ ਵੋ ਸੋਰੀ ਮੈਂ ਥੋੜ੍ਹਾ ਜਿਹਾ ਹੋ ਸਕਦਾ ਜਾਂਦੇ ਜਾਂਦੇ ਆਪਾਂ ਗੱਲਾਂ ਕਰਦੇ ਰਹੀਏ ਪਰ ਜੇ ਕੁਛ ਨਹੀਂ ਕਿਸੇ ਦੇ ਕੋਈ ਗੱਲ ਸਮਝ ਆਈ ਜਾਂ ਮੇਰੇ ਤੋਂ ਕੁਛ ਪੁੱਛਣਾ ਚਾਹੁੰਦਾ ਵਿੱਚੋਂ ਰੋਕ ਕੇ ਵੀ ਪੁੱਛ ਲਓ ਚਾਹੇ ਬਾਅਦ 'ਚ ਪੁੱਛ ਲਿਓ ਹੁਣ ਮੇਨ ਸਟ੍ਰੀਮ ਪੋਲੀਟਿਕਸ ਵੋਟ ਪੋਲੀਟਿਕਸ ਕੀ ਹੁੰਦੀ ਆ ਵੋਟ ਪੋਲੀਟਿਕਸ ਸਾਨੂੰ ਐਂ ਲੱਗਦਾ ਵੀ ਚੋਣਾਂ ਜਿੱਤ ਲਓ ਤੇ ਸਾਡਾ ਹੱਲ ਹੋ ਜੂ ਉਹ ਇੱਕ ਅੰਸ਼ਕ ਜੀ ਪ੍ਰਾਪਤੀ ਜ਼ਰੂਰ ਹੋ ਜੂਗੀ ਜਿਹੜੇ ਸਾਡੇ ਬੰਦੇ ਬਾਕੀ ਲੜ ਰਹੀਆਂ ਧਿਰਾਂ ਉਹਨਾਂ ਦੀ ਸਪੋਰਟ ਜੀ ਇੱਕ ਜ਼ਰੂਰ ਹੋ ਜੂਗੀ ਪਰ ਜਿਵੇਂ ਸੈਂਟਰਲਾਈਜੇਸ਼ਨ ਆਫ ਪਾਵਰ ਹੋ ਗਈ ਆ ਨਾ ਚੋਣਾਂ ਲੜ ਕੇ ਸਾਡਾ ਕੁਛ ਹੱਲ ਇਕੱਲਾ ਨਹੀਂ ਹੋ ਸਕਦਾ ਪਰ ਲੜਨੀਆਂ ਸਾਨੂੰ ਫਿਰ ਵੀ ਚਾਹੀਦੀਆਂ ਸਾਨੂੰ ਲੜਨੀਆਂ ਚਾਹੀਦੀਆਂ ਕਿ ਧਿਰ ਆਪਦੀ ਖੜੀ ਕਰਨੀ ਚਾਹੀਦੀ ਆ ਜਿਹੜੀ ਤੁਹਾਡੇ ਹੱਕ ਹਕੂਕ ਦੀ ਗੱਲ ਕਰੇ ਜਿਹੜੀ ਜਾ ਕੇ ਵਿਧਾਨ ਸਭਾ 'ਚ ਲੋਕ ਸਭਾ 'ਚ ਤੁਹਾਡੇ ਆਵਾਜ਼ ਬੁਲੰਦ ਕਰੇ ਅੱਜ ਤੱਕ ਸਾਡੇ ਨਾਲ ਇਹ ਵੀ ਨਹੀਂ ਵਾਪਰਿਆ ਤੁਹਾਡੇ ਨਾਲ ਵਾਪਰਦਾ ਕੀ ਆ ਸਾਨੂੰ ਵਰਗਲਾ ਕੇ ਮੈਨੂਪੁਲੇਟ ਕਰਕੇ ਪਿਛਲੀ ਵਾਰੀ ਕੈਪਟਨ ਸਾਹਿਬ ਆਏ ਗੁਟਕਾ ਸਾਹਿਬ ਹੱਥ 'ਚ ਫੜ ਕੇ ਉਹਦੀ ਸਹੁੰ ਖਾ ਕੇ ਇੱਕ ਪਾਸੇ ਨਸ਼ਿਆਂ ਦੀ ਗੱਲ ਕਰਕੇ ਇੱਕ ਪਾਸੇ ਵੀ ਮੈਂ ਜਿੰਨਾ ਭ੍ਰਿਸ਼ਟਾਚਾਰ ਜਾਂ ਕਰਪਸ਼ਨ ਚੱਲ ਰਹੀ ਹੈ ਇਹਨੂੰ ਖਤਮ ਕਰੂੰ ਉਸ ਵੇਲੇ ਅੱਛਾ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਕੇ ਉਹਨਾਂ ਦੇ ਨਿਰਾਦਰ ਜਿਹੜਾ ਹੋਇਆ ਉਹਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ ਅਤੇ ਸਾਡੀ ਜਿਹੜੀ ਇਹ ਸੀ ਪਹਿਲਾਂ ਵੀ ਜਿਹੜੇ ਉਦੋਂ ਪਹਿਲਾਂ ਤੁਰੇ ਆਉਂਦੇ ਆ ਯਾਰ ਇਹਨਾਂ ਨੂੰ ਸਿੱਟਣਾ ਇੱਕ ਤੇ ਕਿਉਂਕਿ ਇਹ ਮੁੱਛ ਦੀ ਬੜਾ ਵੱਡਾ ਜਿਹਾ ਦੇਈ ਫਿਰਦੇ ਆ ਅਤੇ ਫਿਰ ਦੂਜਾ ਜਿਹੜਾ ਸਾਨੂੰ ਵਰਗਲਾ ਗਿਆ ਅਸੀਂ ਉੱਧਰ ਨੂੰ ਉੱਲਰ ਗਏ ਸਾਡੇ ਨਾਲ ਇਹੀ ਵਾਪਰਦਾ ਐਕਟ ਹੀ ਹੁਣ ਪਤਾ ਨਹੀਂ ਕਿੱਧਰ ਨੂੰ ਉੱਲਰਾਂਗੇ ਸੋ ਇਹਨਾਂ ਬੰਦਿਆਂ ਨੇ ਸਾਡੇ ਨਾਲ ਇਹੀ ਕੰਮ ਕੀਤੇ ਸਾਡੇ ਸਾਨੂੰ ਆਬਜੈਕਟ ਦੀ ਤਰ੍ਹਾਂ ਯੂਜ਼ ਕੀਤਾ ਵਸਤੂ ਦੀ ਤਰ੍ਹਾਂ ਜਿਹੜਾ ਸਾਨੂੰ ਹੁਣ ਬਾਈ ਜੀ ਨੇ ਇੱਕ ਗੱਲ ਕਹੀ ਸੀ ਵੀ ਉਹ ਬਿਹਾਰੀ ਬਾਬੂ ਬਿਹਾਰੀ ਬਾਬੂ ਕੌਣ ਆ ਸਟ੍ਰੈਟਜਿਸਟ ਪੋਲੀਟੀਕਲ ਸਟ੍ਰੈਟਜਿਸਟ ਕਹਿੰਦਾ ਉਹ ਆਪਦੇ ਆਪ ਨੂੰ ਹੈ ਵੀ ਬਾਈ ਜੇ ਸਰਕਾਰਾਂ ਬਣਵਾ ਜਾਂਦੇ ਆ ਤਾਂ ਪ੍ਰਸ਼ਾਂਤ ਕਿਸ਼ੋਰ ਹੈ ਨਾ ਹਾਂ ਪ੍ਰਸ਼ਾਂਤ ਕਿਸ਼ੋਰ ਉਹਨਾਂ ਨੇ ਆਈਡੀਆ ਦਿੱਤਾ ਵੀ ਆਹ ਆਈਡੀਆ ਜਾ ਕੇ ਥਰੋ ਕਰੋ ਅਤੇ ਲੋਕਾਂ ਦੀ ਮਾਨਸਿਕਤਾ ਜਾਂ ਲੋਕ ਤਾਂ ਇਹੋ ਜਿਹੇ ਆ ਵੀ ਉਹ ਇਸ ਗੱਲ 'ਤੇ ਫੜੇ ਜਾਣਗੇ ਅਤੇ ਕਾਂਗਰਸ ਸਰਕਾਰ ਬਣਾ ਗਈ ਹੁਣ ਅਗਲੇ ਜੇ ਕੋਈ ਆ ਕੇ ਇਹੋ ਜਿਹੀ ਗੱਲ ਫੇਰ ਕਰ ਜਾਣਗੇ ਉਹ ਮੁੜ ਕੇ ਸਾਨੂੰ ਲੱਗੂ ਵੀ ਇਹਨਾਂ ਨੇ ਕੁਛ ਨਹੀਂ ਕੀਤਾ ਉੱਧਰ ਨੂੰ ਹੋ ਜਾਓ ਸਾਨੂੰ ਵਸਤੂ ਦੀ ਤਰ੍ਹਾਂ ਟ੍ਰੀਟ ਕਰਦੇ ਆ ਵਰਤਦੇ ਆ ਜਿਵੇਂ ਇੱਕ ਆਬਜੈਕਟ ਜਿਵੇਂ ਆ ਪਾਣੀ ਦੀ ਬੋਤਲ ਪਈ ਆ ਉੱਥੋਂ ਚੱਕ ਕੇ ਮੈਂ ਇੱਥੇ ਰੱਖਤੀ ਐਂ ਟ੍ਰੀਟ ਕਰਦੇ ਆ ਸਾਡੇ ਕੋਲ ਆਪਦੀ ਹੱਕ ਜਾਂ ਆਪਦੇ ਹੱਕ ਹਕੂਕ ਦੀ ਆਵਾਜ਼ ਜਾਂ ਅਸੀਂ ਇਹ ਕਹੀਏ ਵੀ ਰਾਸੀ ਚੇਤਨਾ ਸਾਡੇ 'ਚ ਆ ਜੇ ਇਹ ਤਾਂ ਇਹਨਾਂ ਬੰਦਿਆਂ ਦਾ ਕਦੇ ਕੰਮ ਹੀ ਨਹੀਂ ਰਿਹਾ ਸੋ ਬੜਾ ਕੁਛ ਆ ਕਰਨ ਨੂੰ ਪਲੈਟਫਾਰਮ ਕ੍ਰੀਏਟ ਕਰਾਂਗੇ ਇਕੱਠੇ ਹੋ ਕੇ ਤੁਰਨ ਦਾ ਜਿੱਦਾਂ ਸਾਰਿਆਂ 'ਚ ਜਜ਼ਬਾ ਆ ਗਿਆ ਆਪਾਂ ਸ਼ੁਰੂ ਕਰ ਦਿੰਦੇ ਹਾਂ ਛੇਤੀ ਸ਼ੁਰੂ ਕਰ ਦਿੰਦੇ ਹਾਂ ਕੁਛ ਨਾ ਕੁਛ ਫਿਰ ਅਸੀਂ ਜੁੜ ਕੇ ਗੱਲਾਂ ਕਰਦੇ ਰਹਾਂਗੇ ਜੀ ਮੇਰੇ ਵੱਲੋਂ ਬਹੁਤ ਸਾਰਾ ਸਤਿਕਾਰ ਅਤੇ ਪਿਆਰ ਜੀ ਜਿਉਂਦੇ ਵਾਸਤੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਸਤਿ ਅਕਾਲ ਅਤੇ ਜੇ ਕੋਈ ਗੱਲਬਾਤ ਕਿਸੇ ਨੇ ਕੁਛ ਗੱਲ ਪੁੱਛਣੀ ਆ ਤਾਂ ਉਹ ਆਪਾਂ ਵਿਚਾਰ ਕਰ ਸਕਦੇ ਹਾਂ ਜੀ
क्योंकि जो अं बैठे हाँ एक पास बोल के वग जाइए दूजे पास कोई गल ही ना आए तो यह भी गल जी सही नहीं होंगी कोई भी। हाँ जी हाँ जी हाँ जी वाहिगुरु जी का खालसा वाहिगुरु जी खालसा वाहिगुरु जी फतेह। दीप जी इस टाइम जो ना पंजाब के नौजवान की स्थिति आ सारिया पार्टियां डवांडोल जिमें आप जी कहने बी आप पिछली गल सैकल होर साजा जा सकता बड़ा समा मान साहब के नाल रहा। हाँ जी हाँ जी अज कुछ नवी धर खड़िया हुई लोग अधिकार रहे चंगे मुंडे तुरे ज किमें भी आप करके जे अज साढ़े को थोड़ी बहुत भी राजनीतिक कोई ताकत आँदी है तो असी जिमें पिछलिया समय के सू थोड़े समय वास्ते लॉबी मिली सी तो असं अपने दल खड़े कर लिया तो असी मुड़ के जंगा जितियां बड़िया भी इस तरह कोई आप पावर लेके आप खड़ जो कोई नौजवानों को करिए जेलों में बहर आन आप योजा कोई जिमें भाई साहब पहले बोलते ही भी सारे पंजाब के वड्डी गिणती लोग आप जी मिलने वास्ते या तुरन वास्ते असी कपूरथले कल गल हुई सी। हाँ जी हाँ जी तो मैं क्या पहुँचा जरूर तो तुरन वास्ते दुनिया तैयार बैठी आ सू दसो चलना बहुत दिन तैयार से पर नहीं असं कि आप कपूरथले समा बनावे पर आप इस तरह चाहते हैं भी आप कोई जरूर प्लेटफॉर्म कैम करिए आप पहले अपने पैरता खड़े करिए ना उदों भी साढ़े जोड़े सियासी व्डे आगू बैठे से दरबार सिंह वर्गे उन्होंने नवाबी तो ना की पर खीर सरदार कपूर सिंह के सिर पर सज जाती नबी विचार तो बाद पर उस समय साड़ी एड्डी कौम पावरफुल हुई तो असं उस राज आगे हो गए भी इस तरह कोई सारे नौजवान जो चाहते हैं मैं वो दर्जबंदी करके तुम दसी आ आप जी उत्ते कोई विचार करो। नहीं जी गल तो ठीक है पर सानू एक गल जरूर समझ लेनी चाहिए है सब्ज मार्ग फिर नहीं आप दिखा सकते अज जे तुसी मान लो पंजाब की एक खेतरी पार्टी वो पावर लै भी जाती है जदों तक तुसी उस डिसेंट्रलाइजेशन ऑफ पावर लई नहीं लड़ते क्योंकि देख लो जिहड़े साडे सीएमपी आ उन्हां दी पावर नगर निगम के प्रधान जिन्नी आ कोई पॉलिसी मेकिंग की पावर नहीं एक कानून बनाए जाते हैं संविधान कहिंदा इह जिहड़ा खेती के कानून बनाए जाते संविधान ये कह रहा भी यह सूबे का अधिकार सेंटर सरकार कानून बना दिंदी है साढ़े 117 के 117 एम एल ए मता पा देंगे वो मता एक कागज का टुकड़ा बन के अज भी विधानसभा से कितने पिया दिल्ली सरकार ने या साढ़े इतों के गवर्नर ने राजपाल ने उदे कोई एक्शन नहीं लिया तुसी ये वेखो भी इहदा मतलब असी कह दें भी ये सूबा सरकार आ इत्थे सूबे वाले साढ़े बंदे आ जिहड़े असी आपदे मंत्री आ चीफ मिनिस्टर बनाए बैठे हैं सारिया तारा जड़ियाँ खिंचिया जा दिल्ली तो ही खिंचिया जा सो इस करके वह मैं ता ही कहा आप लड़ांगे ये अपन करना चाहिए क्योंकि ये की हो ये साढ़े जोड़े संघर्षी बंदे उन्होंने कोई पैरवाई तो कर सकता ना अज तो जर पैरवाई भी नहीं कर रही सो होर बड़ी तरह दियायत मिल सकदियाँ पर जो असं कही सारा हल ही एवं इस एक गल तो होजूगा सारा हल इस गल तो नहीं हो सकता ये तो है ही है जी ये तो सारे जो पुराने संघर्षी इस गल हथी हंडिया हटाया हुआ भी जीता ही अभी इदा हल होने वाली है पर जो आप उस तरीके तुरते हैं अपने आप भाई राज अपने राजपुरा सिंह फट के बिना गलों अंदर हाई तक कोई कहता नहीं वो बेल नहीं हो रही जबकि हालांकि कोल भी कख नहीं परवाने सारी उन्होंने सपोर्ट कर रहे हैं बड़ा वधिया कीता जिक्र किया 30 तरीक नहला ऑर्डर आना ऑर्डर रिजर्व से 30 ऑर्डर आया नहीं हूँ 4 तरीक पाती ऑर्डर रिजर्व आ बेल का है ना पर गल ये देखो भी कोई क्राइम नहीं कोई एस्टैबलिश क्राइम नहीं करा लॉ की कहता कि कोई क्राइम कमिट हों तो फिर जाके FIR होंगी है तो बंदे फिर अरैसट किया जाता कोई एस्टैबलिश क्राइम नहीं कंप्लेनेंट नहीं कंप्लेनेंट आप SHO बनया खड़ा हूँ किमें धक्के किमें होंगे तो साढ़े च की कुछ पाई जाती है गल भी फलाना बंदा चंगा नहीं फलाना माड़ा नहीं असं आप बिरतियां भी उवें घड़ लें साड़ी जी मानसिकता भी उवें हो जाती है पर जिहड़ा बंदा अज जेल च बैठा जिहदे परिवार को तंग किया जा रहा उन्होंने घरों फोन उन्होंने बच्चों के लैपटॉप ऑनलाइन क्लासेस वाले होर बड़ा समान चक के लै गए तो आए कंधा तक फरोल गए तो असी जो उन्होंने बंदा साथ नहीं देवे
ਪਹਿਲਾਂ ਤਾਂ ਇਹ ਜ਼ਰੂਰ ਆ ਵੀ ਸਾਨੂੰ 4 ਤਰੀਕ ਆ ਪਰਵਾਨੇ ਬਾਈ ਦੀ, ਸਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ 'ਚ ਬਹੁਤ ਪਾਵਰ ਆ ਅੱਜ ਦੀ ਡੇਟ 'ਚ, ਸਾਨੂੰ ਸਾਰਿਆਂ ਨੂੰ ਮੇਰੇ ਕੋਲ ਹੁਣ ਮੇਰੇ ਫੇਸਬੁੱਕ 'ਤੇ ਪੋਸਟ ਨਹੀਂ ਪੈ ਰਹੀ। ਇੱਕ ਵਾਰੀ ਉਹ ਬੰਦ ਕਰਾਤਾ ਇਹਨਾਂ ਨੇ ਕੰਪਲੇਂਟਸ ਜਾਂ ਰਿਪੋਰਟਸ ਕਰ ਕਰਕੇ, ਅਤੇ ਉਹ ਮੈਂ ਅਪੀਲ ਕੀਤੀ ਆ ਫੇਸਬੁੱਕ ਨੂੰ, ਹੋ ਸਕਦਾ ਉਹ ਰਿਮੂਵ ਹੋ ਜਾਵੇ, ਪਰ ਸਾਨੂੰ ਸਾਰਿਆਂ ਨੂੰ ਪੋਸਟਾਂ ਪਾਉਣੀਆਂ ਚਾਹੀਦੀਆਂ, ਇੱਕ ਉਹਨਾਂ ਲਈ ਆਵਾਜ਼ ਉਠਾਉਣੀ ਚਾਹੀਦੀ ਆ। 4 ਤਰੀਕ ਨੂੰ ਉਹਨਾਂ ਦੀ ਬੇਲ ਆ, 3 ਤਰੀਕ ਨੂੰ ਮੈਨੂੰ ਐਂ ਲੱਗਦਾ ਸਾਨੂੰ ਸਾਰਿਆਂ ਨੂੰ ਪੋਸਟਾਂ ਪਾ ਕੇ ਇਹ ਕਹਿਣਾ ਚਾਹੀਦਾ ਵੀ ਇਹ ਬੇਕਸੂਰ ਆ ਜੀ, ਇਹਨਾਂ ਨੂੰ ਜ਼ਮਾਨਤ ਦਿਓ ਅਤੇ ਇਹਨਾਂ ਨੂੰ ਆਪਦੇ ਪਰਿਵਾਰ ਕੋਲ ਵਾਪਸ ਭੇਜੋ। ਅਤੇ ਭਾਈ ਤਲਵਾਲਾ ਸਿੰਘ ਜੀ ਬਾਰੇ ਕੀ ਹੋਇਆ, ਬਲਵਿੰਦਰ ਸਿੰਘ ਬਾਰੇ? ਹਾਂਜੀ ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਹੁਣ ਏਟੀਐਮ ਤਾਂ ਇੱਥੇ ਵੀ ਬਥੇਰੇ ਆਪਣੇ ਬੰਦੇ ਬੈਠੇ ਹੋਣੇ ਆ ਜਿਹਨਾਂ ਕੋਲੇ 4-4 ਏਟੀਐਮ ਹੋਣੇ ਆ। ਇਹ ਕੋਈ ਗੁਨਾਹ ਕਿਸੇ ਕਿਤਾਬ 'ਚ ਲਿਖਿਆ ਕੋਈ ਗੁਨਾਹ ਨਹੀਂ ਜੀ, ਗੁਨਾਹ। ਔਰ ਅਗਲੀ ਗੱਲ ਪਤਾ ਇੱਕ ਹੋਰ ਆ, ਅਸੀਂ ਹਮੇਸ਼ਾ ਹੀ ਪੈਸੇ ਨੂੰ ਦੇਖਣ ਲੱਗ ਜਾਂਦੇ ਹਾਂ। ਪਹਿਲਾਂ ਸਾਡੇ ਖਾੜਕੂ ਸੰਘਰਸ਼ ਦੇ ਜਰਨੈਲ ਭਾਈ ਦਲਜੀਤ ਸਿੰਘ ਬਿੱਟੂ ਸਾਡੇ ਕੌਮ ਦੇ ਹੀਰੇ ਆ, ਆ ਕੋਈ ਦੁੱਖੀ ਦੇ ਬੰਦੇ ਆ ਕੇ ਅੱਜ ਉਹਨਾਂ ਦੇ ਦੂਸ਼ਣਬਾਜ਼ੀ ਕਰਦੇ ਆ ਵੀ ਵੇਖੋ ਜੀ ਇਹਨਾਂ ਨੇ ਰੋਪੜ ਵਾਲਾ ਫਾਰਮ ਬਣਾ ਲਿਆ, ਇਹਨਾਂ ਨੇ ਕੋਈ ਡਾਕੇ ਦਾ ਪੈਸਾ ਲੈ ਗਏ, ਐਂ ਕਰ ਲਏ। ਵੀ ਯਾਰ ਤੁਹਾਨੂੰ ਸਮਝ ਆ ਗੱਲ ਦੀ, ਤੁਹਾਡਾ ਪਹਿਲਾਂ ਔਕਾਤ ਆ ਇਹ ਗੱਲ ਪੁੱਛਣ ਦੀ? ਲਹਿਰਾਂ 'ਚ ਕੋਈ ਪੈਸਾ ਮਹਿਣੇ ਰੱਖਦਾ? ਉਹਨਾਂ ਲੜਾਈਆਂ 'ਚ ਪੈਸਾ ਮਹਿਣੇ ਰੱਖਦਾ? ਉੱਥੇ ਪਤਾ ਨਹੀਂ ਕਿੰਨੇ ਸੌ ਕਰੋੜ ਕੀ ਕੁਛ ਹੋ ਜਾਂਦਾ, ਕੀ ਕੁਛ ਦਾਅ 'ਤੇ ਲੱਗਿਆ ਹੁੰਦਾ, ਕਿਹੜੇ ਫਾਰਮ 'ਤੇ ਕਿਹੜੇ ਪੈਸੇ 'ਤੇ ਕਿਹੜਾ ਡਾਕਾ। ਪਰ ਸਾਡੀ ਮਾਨਸਿਕਤਾ ਕੀ ਆ, ਅਸੀਂ ਫਿਰ ਚੈਨਲ ਜੇ ਵਾਲੇ ਉਹਦੇ ਕੋਲ ਜਾ ਕੇ ਪਹੁੰਚ ਜਾਂਦੇ ਆ, ਹਾਂਜੀ ਦੱਸੋ ਜੀ ਦੱਸੋ ਜੀ, ਅਤੇ ਮੁੜ ਕੇ ਸੁਣਨ ਵਾਲੇ ਵੀ ਉਹ ਕੱਢ ਕੱਢ ਸੁਣੀ ਜਾਂਦੇ ਰਹਿੰਦੇ ਆ, ਕੋਈ ਬੋਲਦਾ ਨਹੀਂ, ਕੋਈ ਕੌਮ 'ਚੋਂ ਬੰਦਾ ਨਹੀਂ ਬੋਲਦਾ ਉੱਠ ਕੇ, ਅਸੀਂ ਵੀ ਸੁਣੀ ਜਾਂਦੇ ਰਹਿੰਦੇ ਹਾਂ। ਨਹੀਂ ਇਹਨਾਂ ਦੀ ਔਕਾਤ ਆ ਇਹੋ ਜਿਹਾ ਕੁਛ ਉਹਨਾਂ ਜਰਨੈਲਾਂ ਲਈ ਬੋਲਣ ਦੀ ਜਿਨ੍ਹਾਂ ਨੇ ਕੀ ਕੁਛ ਕੀਤਾ, ਸਾਨੂੰ ਸਾਰਿਆਂ ਨੂੰ ਪਤਾ। ਅੱਛਾ ਫਿਰ ਜੇ ਕੋਈ ਬੰਦਾ ਬਚ ਗਿਆ, ਅੱਗੇ ਇਹ ਬਚ ਕਿਵੇਂ ਰਿਹਾ, ਇਹ ਮਰਿਆ ਕਿਉਂ ਨਹੀਂ? ਸਰਟੀਫਿਕੇਟ ਇਹ ਆ ਵੀ ਇਹ ਮਰਿਆ ਕਿਉਂ ਨਹੀਂ? ਜਿਹੜਾ ਉਹ ਬੋਲਦਾ ਜੀ, ਉਹਨੂੰ ਕਦੇ ਇਹ ਪੁੱਛਿਆ ਕੀਤਾ ਸੀ ਮੈਂ ਜੀ ਤੂੰ ਕਿੱਦਾਂ ਵਜਿਆ? ਹਾਂਜੀ ਮੈਂ ਉਹਨੂੰ ਮੈਸੇਜ ਕੀ ਕਰਕੇ ਪੁੱਛਿਆ ਸੀ ਜਿਹੜਾ ਸਟੇਜ ਤੇ ਬੋਲਦਾ ਬੈਠਾ ਉਹ ਮੂਵੀ ਦੇ ਵਿੱਚ ਬਚ ਜਾਂਦੇ ਹੁੰਦੇ ਆ, ਉਹਨੂੰ ਪੁੱਛਿਆ ਜੇ ਬੜੇ ਬੜਾ ਕੁਝ ਹੋ ਜਾਂਦਾ ਹੁੰਦਾ, ਮੈਂ ਪੁੱਛਿਆ ਵੀ ਜੇ ਦਲਜੀਤ ਸਿੰਘ ਬਿੱਟੂ ਬਚ ਗਿਆ ਤੂੰ ਵੀ ਤਾਂ ਬਚ ਗਿਆ, ਤੂੰ ਤਾਂ ਬੋਲਦਾ ਹੀ ਆ ਨਾ। ਸੋ ਗੱਲ ਉਹੀ ਗੱਲ ਆ ਨਾ, ਬੜਾ ਕੁਝ ਹੋ ਜਾਂਦਾ, ਤੇ ਇਹਨਾਂ ਗੱਲਾਂ ਨੂੰ ਜੇ ਅਸੀਂ ਐਂ ਸਮਝਣ ਲੱਗ ਗਏ ਸਾਡੀ ਮਾਨਸਿਕਤਾ ਕਿੱਥੇ ਚਲੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੇਰਾ ਨਾਮ ਬਸੰਤ ਸਿੰਘ ਹੈ ਜੀ, ਮੈਂ ਮੋਗੇ ਜ਼ਿਲ੍ਹੇ ਤੋਂ ਆਇਆ। ਸੋ ਜਿੱਦਾਂ ਤੁਸੀਂ ਗੱਲ ਕੀਤੀ ਸੀ ਧਾਰਮਿਕ ਖੇਤਰ ਅਤੇ ਰਾਜਨੀਤੀ ਖੇਤਰ ਦੇ ਵਿੱਚ, ਅੱਜ ਆਪਣੀ ਸਿਚੁਏਸ਼ਨ ਇਹ ਆ ਵੀ ਜੇਕਰ ਕਿਸਾਨ ਮੋਰਚਾ ਵੀ ਬਾਈਕਾਟ ਕਰਦਾ ਚੋਣਾਂ ਦਾ, ਜਾਂ ਆਪਾਂ ਵੀ ਉਹਦੇ ਵਿੱਚ ਹਿੱਸਾ ਲੈਂਦੇ ਹਾਂ ਚੋਣਾਂ ਦੇ ਵਿੱਚ, ਕਿਤੇ ਨਾ ਕਿਤੇ ਕਿਉਂਕਿ ਪਹਿਲਾਂ ਵੀ ਪੰਜਾਬ ਦੇ ਵਿੱਚ ਕਾਫੀ ਪਾਰਟੀਆਂ ਜੀ, ਪੀਪਲ ਪਾਰਟੀ ਆਫ ਪੰਜਾਬ, ਕਾਫੀ ਪਾਰਟੀਆਂ ਆਈਆਂ ਸੀ, ਉਹ ਸਮੇਂ ਰਹਿੰਦੇ ਰਹਿੰਦੇ ਜੀ ਆਪਣੇ ਸਾਹਮਣੇ ਖਤਮ ਹੋ ਗਈਆਂ, ਅਤੇ ਜਿਹੜੀਆਂ ਮੇਨ ਧਿਰਾਂ ਤਿੰਨ ਉਹ ਪੰਜਾਬ ਦੇ ਵਿੱਚ ਹੈਗੀਆਂ। ਹਾਂਜੀ ਜੇਕਰ ਅੱਜ ਆਪਾਂ ਇਹ ਸਟੈਂਡ ਲੈਂਦੇ ਵੀ ਅਸੀਂ ਵੀ ਇਲੈਕਸ਼ਨ ਲੜਦੇ ਹਾਂ, ਅਤੇ ਆਪਣਾ ਵੀ ਹਾਲ ਕਿਤੇ ਨਾ ਕਿਤੇ ਉਹ ਪਾਰਟੀਆਂ ਵਾਲੇ ਹੋ ਜਾਣਾ ਜਿੱਥੇ ਦੀਪ ਸਿੱਧੂ ਅੱਜ 100% ਆ, ਅਤੇ ਜੇਕਰ ਇਹ ਸਟੈਂਡ ਲੈਂਦੇ ਆ ਰਾਜਨੀਤੀ ਵਾਲਾ, ਕਿਉਂਕਿ ਹਜੇ ਪੂਰਾ ਪੰਜਾਬ ਦਾ ਡਿਮੋਹਲ ਦੇਖ ਰਿਹਾ ਜੀ, ਜੇ ਆਪਾਂ ਰਾਜਨੀਤੀ ਵਾਲਾ ਹੁਣ ਫੈਸਲਾ ਲੈਂਦੇ ਹਾਂ ਫਿਰ ਵੋਟ ਡਿਵਰਟ ਹੋ ਜਾਣੀਆਂ, ਤਿੰਨਾਂ ਚੀਜ਼ਾਂ 'ਚ ਬਦਲ ਜਾਣੀਆਂ, ਅਤੇ ਆਪਾਂ ਕਿਤੇ ਨਾ ਕਿਤੇ ਉਸ ਵਹਿਣ ਦੇ ਵਿੱਚ ਹੀ ਬਹਿ ਜਾਣਾ ਜਿਹੜੀਆਂ ਪਹਿਲੀਆਂ ਪਾਰਟੀਆਂ ਹੋਈਆਂ ਸੀ। ਕੀ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਸੋਚ ਕੇ ਫਿਰ ਵੀ ਫੈਸਲਾ ਲਓਗੇ ਕਿ ਅਸੀਂ ਅੱਗੇ ਇਲੈਕਸ਼ਨ ਲੜਨਾ, ਜਦੋਂ ਕਿ ਸਾਨੂੰ ਤੁਹਾਨੂੰ ਆਇਆਂ ਨੂੰ ਵੀ 2-3 ਮਹੀਨੇ ਹੋਏ ਆ ਬਾਹਰ ਆਇਆਂ ਨੂੰ, ਅਤੇ ਹਜੇ ਜੇ ਆਪਾਂ 5 ਸਾਲ ਆਪਾਂ ਇਸ ਚੀਜ਼ 'ਤੇ ਵਰਕ ਕਰ ਲਈਏ, ਅਤੇ ਜਾਂ ਜਿਹੜੀ ਆਪਾਂ ਇੱਥੋਂ ਜਥੇਬੰਦੀ ਕੱਢਦੇ ਹਾਂ, ਆਪਾਂ ਜਥੇਬੰਦੀ ਵਾਸਤੇ ਮੇਨ ਇੱਥੇ ਇਕੱਠੇ ਹੋਏ ਸੀ, ਨਾ ਕਿ ਕਿਸੇ ਪਾਰਟੀ ਵਾਸਤੇ। ਹਾਂਜੀ ਹਾਂਜੀ ਠੀਕ ਹੈ ਜੀ, ਜੇ ਉਹ ਜਥੇਬੰਦੀ ਪੰਜਾਬ ਦੇ ਵਿੱਚ ਚੰਗੇ ਕੰਮ ਕਰਦੀ, ਕਿਉਂਕਿ ਜਿਹੜੀ ਜਥੇਬੰਦੀ ਆ ਉਹਦਾ ਵਜੂਦ ਸਾਰਾ ਪੰਜਾਬ ਹੁੰਦਾ। ਹਾਂਜੀ ਜੇ ਆਪਾਂ ਇੱਕ ਪਾਰਟੀ ਸਿਰ 'ਚ ਲਵਾਂਗੇ ਤਾਂ ਆਪਾਂ ਬਹੁਤ ਸਾਰੇ ਲੋਕਾਂ ਨਾਲੋਂ ਟੁੱਟ ਜਾਵਾਂਗੇ। ਇਸ ਕਰਕੇ ਬਾਈ ਜੀ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਵੀ ਹਜੇ ਕੋਈ ਜਲਦਬਾਜ਼ੀ ਦੇ ਵਿੱਚ ਫੈਸਲਾ ਨਾ ਲਿਓ, ਜੇ ਤੁਹਾਡੀ ਕੋਈ ਰਹਿ ਆ ਤਾਂ ਉਹ ਜ਼ਰੂਰ ਦੱਸੋ। ਨਹੀਂ ਨਹੀਂ ਗੱਲ ਸਹੀ ਹੈ ਜੀ ਤੁਹਾਡੀ, ਗੱਲ ਐਂ ਆ ਇਹ ਗੱਲਾਂ ਹੀ ਬੈਠ ਕੇ ਇਹਦੇ 'ਤੇ ਬ੍ਰੇਨ ਸਟਰਮਿੰਗ ਹੋਣੀ ਚਾਹੀਦੀ ਹੈ, ਹੈ ਨਾ, ਇਸ ਇਹਨਾਂ ਗੱਲਾਂ 'ਤੇ ਗੱਲਬਾਤ ਹੋਣੀ ਚਾਹੀਦੀ ਹੈ। ਕੋਈ ਖਾਸ ਮੌਕੇ ਹੁੰਦੇ ਆ, ਇੱਕ ਰਾਜਸੀ ਚੇਤਨਾ ਜੋ ਪਹਿਲਾਂ ਸੀ ਉਹ ਤੋਂ ਬੜੀ ਉੱਤੇ ਫਿਰਦੇ ਹਾਂ ਅਸੀਂ, ਪਿਛਲੀਆਂ ਵੋਟਾਂ ਵੇਲੇ ਜਾਂ ਪਿਛਲੇ ਉਹਨਾਂ ਸੰਘਰਸ਼ਾਂ ਵੇਲੇ ਕਿਸਾਨੀ ਸੰਘਰਸ਼ ਨੇ ਇੱਕ ਗੱਲ ਤਾਂ ਜ਼ਰੂਰ ਕੀਤੀ ਹੈ ਨਾ,
भी अपने लोगों को जिवें अज आप बैठ के इतने गलबात कर रहे हैं एक चेतना का पद्धर तो उच्चा गया सकता असी जिहड़ियां पोलीटिकल पार्टीज या पोलीटिकल क्लास आ उन्होंने चेहरे भी बेनकाब होए आ जमा ही बेनकाब होए आ फिर साढ़े वो बंदे जिन्होंने हमेशा पंजाब का पिट से छुरा ही मारिया वह भी बेनकाब होए आ पर हुण जे असी कोई काली कर ली मान लो असी कह दिए भी असी कोई आप ढेर बनाईए तो 117 सीटा लड़ लीए यह तो कच्ची कणक वढ़न वाली गल है तो कुछ नहीं फिर कुछ नहीं बनना उही हशर हो जो पहला किसी का होया सो आने वाली साड़ी रणनीति की हो सू कि विचरना चाहिए तो मेन स्ट्रीम पॉलिटिक्स साड़ी स्पेस किमें क्रिएट करनी चाहिए है देखो एक रिस्पोंसिबिलिटी साढ़े तो यह भी है ना भी असं आपकी स्पेस तो क्रिएट करा थोनू स्टेट ने तेना धिर ने स्पेस देनी नहीं तो तुम आपकी स्पेस क्रिएट करनी है ये भी तो एक लड़ाई है ना सो सू इन सारिया गलों के बारे सोच के ही कोई ना कोई कोई डिसीजन देना पड़ेगा ये गल थोड़ी आवाज सुभा भाई हाँ जी दीप सिद्धू जी पहला तो सारी संगत को हथियार करना वाहिगुरु जी का खालसा श्री वाहिगुरु जी की फतेह फतेह तो उपरंत तुसी सारिया ने बड़िया वधिया गल्लां करियां ने राजनीति वालिया गल्लां भी करियां ने पर मैं 5 साल राजनीति वाले पासे भी रहा मार्किट अपने ब्लाक समिति चेयरमैन रहा धूरी का हाँ जी सबका चेयरमैन अकाली दल टाइम पर मैं वो काम मैं उदो नहीं कर सकिया जेडे मैं हुण बिना पावर तो हालांकि हुण धूरी च MLA भी मेरे एंटी आ सारा सिस्टम मेरे एंटी आ जे तुसी लड़न की ताकत रखते हो तो पहला स्टार्ट मान लो तुसी थले तो करो तुसी अपने हक्कां ते लड़ना सीखो मेरे धूरी के लोग बैठे ने इत्थे खासे असी सुगर मिल च लड़ाई लड़ी है जिन्हें साड़ी 127 करोड़ रुपया दब लिया किसानां दा हाँ जी 127 करोड़ रुपया दबिया असी उन्हां दीआं बड़ियां मिन्नतां तरले करे SDO साहब ते एक दिन मीटिंग हो गई जिहड़ा उन्हां दा मालक सी उन्हें आके इन्नी गल कहती कहिंदा तुसी 127 करोड़ की गल करदे हो वी मेरे कोले 2 लाख रुपया भी तुहानूं देण नूं है नहीं हाँ जी मैं उत्थों हरक के सारी मान लो जिहड़ी साड़ी टीम सी मैं हरक के बहरे आ गया मैं कहा यार ये तो भीख मंगते हैं आप ये तो आप कहता भी 2 लाख जिन्हें ने ये तो आप भीख मंगते हुई है मैं उठ के बहरे आ गया सारी साड़ी टीम बहरे आ गई मैं उन्होंने कहा मैं क्या भी आप लड़ाई लड़ा गए असी जाके बब्बरपुर नहर की पुलों पर बह गए जी हाँ जी तीजे दिन धरना चलिया गया तो उत्थे राजसी पार्टियां होर सारा सिस्टम साढ़े पिछे लग लिया SDO मिन्नता कर लग गया असी उन्होंने कहा मखिया जी ये फैसला पेमेंट तो बिना यह मसला हल ही नहीं होना सानू जिम्मे की लड़ाई लड़नी पई उवें लड़ांगे होया की जी 6वें दिन जाके साडा समझौता हो गया जिहड़ा सानू कहिंदा सी भी 2 लाख भी नहीं देण नू ओह 1.5 करोड़ रुपया रोज का पाउण लग गया 15 दिन उन्हें 1.5 करोड़ रुपया रोज का पाया फिर पेमेंट बंद करी हाँ जी असी DC साहब के ऑफिस आ गए DC साहब के दफ्तर के अंदर बह गए मैं थोनों इवें दसदा भी लड़ना सीखो लड़े तो सारा कुछ मिलता जे तुसी डरोंगे तो कुछ नहीं DC साहब के ऑफिस के अंदर बह गए DC साहब उठ के बाहर चले गए भज गए मान लो उन्होंने फोर्स बुझा के ले गई असी उत्थे रहे रात को 10:30 फिर समझौता होया बिच जिहड़े अपने नाल डरू वर्कर भी हुंदे ने उन्हां ने फोर्स देखी DC ऑफिस नूं पुलिस सोनी दे विच तब्दील करता असीं 20 जणे पुलिस उत्थे हजारां दी गिणती च पर उत्थे फिर सोडी जित होई फिर सानूं 25 करोड़ रुपया उन्हां ने उत्थे बैठिआं तों पाया एवें एवें करके 9.5 करोड़ रुपया इक सरकार ने अनाउंस कीता सी 25 रुपये ओते भी मान लो किसानी नाल इक धोखा करिया सी भी 25 रुपये बोनस देता किसान नूं ओह किसान नूं नहीं सी दित्ता इह गन्ने दी गल कर रहा मैं ओह दित्ता सी सुगर मिल वालियां फैक्ट्रियां नूं ठीक है जी सुगर मिल ने साढ़े 25 रुपये कट के सानूं पेमेंट दे दी 900 होया बोनस किसान वास्ते पर मिल ने 310 चों 25 रुपये कट के सानूं पेमेंट करती ओह जिहड़ा मैं 9.5 करोड़ की गल करदा वह भी सोडी सारिया की कृपा नाल किवें लिया वह असी जिहड़ा कांग्रेस का MP इलेक्शन च खड़ा होया थी उन्होंने आप 5-7 पिंडां चों भजाया असी बोलन नहीं दिता उन्हूं प्रोग्राम नहीं करन दिता रात नूं 9.5 करोड़ रुपया किसानों के खात्यां च पाया हाँ जी
हुण तुहानूं मैं नेड़े दी गल दसदा, एक पटवारियां दी स्ट्राइक चलदी आ, जिहड़े पटवारियां कोले वाधू चार्ज सीगा उन्हां ने पिंडां दा वाधू चार्ज सड़ता भी नवे मुंडे भर्ती करो असीं वाधू काम नहीं कर सकते। जिहदे विच मेरे धूरी दे 58 पिंड आ गए जिथे कोई पटवारी नहीं हैगा, वह पटवारी ना होने की मतलब नौबत की आई। पहला तो सरकारों तो कोई आस नहीं रखी जा सकती, जे कि आस बनती है तो एक सर्टिफिकेट बनते ने अपने, जेड़ा कास्ट सर्टिफिकेट आ ते अपना रहसी सर्टिफिकेट आ, इन्होंने वो मतलब पोस्ट जो तुम भरनी है वह जरूरी करता, वो जो मतलब तस्दीक नहीं करता पटवारी वो सर्टिफिकेट नहीं बनता जी। ठीक है जी, कोई नहीं कोई नहीं, सुनो मैं लड़न वाली गल दसदा भी तुम भी लड़ना सीखो यार, लड़ो। सुनो साडी एक मिनट की गल खत्म कर लग्या, सर्टिफिकेट वाली जिहड़ी गल सी असीं एसडीएम साहब कोले कहा भी बच्चे मैडम सर्टिफिकेट करियो तुरे फिरदे ने भी इन्हां दा हल लभो जी कोई, मैडम सानू कहिंदे भी असीं मतलब मेरे कोले कोई हल ही नहीं, डीसी साहब कोले वग जाओ। मैं धूरी की गल दसदा जी अज तो 10 दिन पहलां दी, असीं मैडम नूं कहा असीं डीसी साहब दे निजी जाणा, तुसीं मतलब धूरी दे मालक हो इहनूं दफ्तर नूं जिंदा ला दिओ, असीं डीसी ऑफिस वग जाँगे, असीं कल नूं 11 बजे बच्चे लैके उरे आ जाँगे साडा हल कर दिओ। असीं दूजे दिन बच्चे लैके उत्थे वग गए, एसडीएम उठ के भज गए, तहसीलदार असीं घेर लिया उहनूं कुंडा ला लिया, 2 घंटिया दे विच सर्टिफिकेट बन गए अपने सारे जिले दे बने ने, जिहड़े कहिंदे ते भी इह कुछ हुंदा नहीं। जिहड़ी इलैक्शन तों बिना भी तुसीं लड़ना सिखो। सो मेरी सारिआं नूं जे मैं तों कोई गलत बोलिया गया तां माफ़ी चाहुंदा, भाई जी वाहिगुरु जी का खालसा वाहिगुरु जी की फतेह। यह गल तो बहुत वधिया कि आप संवाद कर रहे हैं, इहदे विचों ही सारा कुछ निकलता है। जिन्ना चिर लीडर दे विच जिन्हों असी मन लीए भी ये साडा लीडर है, उस कपैसिटी ना हो सामने वाले की गल सुन ली तैयार ना हो, काम आपां निरंतर जारी रखना कि एक मैक तुहाडे बोलण तो बाद सारयां दे हत्थां च जावे। ते पर मेरी एक बेनती हाथ जोड़ के कि सिर्फ सवाल किया जाए, अपनी समर्था मुताबक भाई दीप उहदा जवाब जरूर देणगे। एक मेरा सवाल है छोटा जिहा कि जिहड़े भी कौमां दे शहीद हुंदे ने उह किसे भी कौम दी महल जिहड़ा हुंदा उहदी नीह हुंदे ने, जिहड़ी भी उत्ते महल सारे जांदे ने उह शहीदां दीआं हड्डियां मिझ गारे दे उत्ते ही कंप्लीट हुंदे ने। अज साडा हाशर असीं इत्थे आ गए हां कि साडे वड्डे जरनैल ते वड्डियां शहादतां जिहड़ियां होईआं ने उन्हां नूं लोकी क्वेश्चन मार्क भी कर रहे ने, तां उन्हां दी किरदार कुशी भी कर रहे ने। मैं चाहुंदा कि दीप सिद्धू एक इदां दा सानूं जरूर एक कमेटी बनावे जां प्लेटफॉर्म दवे कि कोई भी बंदा जिहड़ा इल्जाम लाउंदा उहदे नाल सिद्धा राबता करके उहदे नाल गल कीती जावे कि इह एक साजिश अधीन कौम दे वड्डे शहीदां ते वड्डे जरनैलां दे उत्ते लगातार उंगल उठ रही है। यह मेरी बेनती है, होर भी सवाल करन। वाहेगुरु जी का खालसा वाहेगुरु जी की फतेह। ठीक है, चल गए जी। कोई सवाल भाई जी? आखिरी सवाल है जी। गुरु प्यारी साध संगत जी, भाई दीप सिंह सिद्धू, सारी संगत गाजपुरा, वाहेगुरु जी का खालसा वाहेगुरु जी की फतेह। जो जो उपराला वा, जो जिस तरह वीर जी उन्होंने दस्या कि वक्रिया वक्रिया जिस तरह पंथक जिस तरह वो चल इस तरह ही जेकर सारे पंजाब दे विच जिस तरह साडे इलाके च करो खडूर साहब एरिए जेकर आह चीज़ चलूगे इहदे विचों अपने आप ही सब कुछ निकल आउणा। बस आपां नूं मेहनत करन दी लोड़ है गुरु प्यारिओ, क्योंकि चेहरिआं तों ही थक गए हाँ, बगराड़ियों कई हर खबाई अक गए, ना हम व्यक्तियों का कोई सू इंसाफ नहीं मिलया।
दीप सिद्धू दी गलों में सानू बड़ा एक विश्वास एक अपने जिंदगी का तजर्बा क्योंकि दास 84 के नाल भी 13 साल का सी एक साल थाने फड़िया रहा कोई सुनवाई कख नहीं इतने कोई सुनवाई नहीं साड़ी सानू कदों मार देना कदों जेल ही कर देना चार पांच केस मिलते हुए भी चलन दिया क्यों कख भी नहीं गया थे पता नहीं कहते कि कितने फड़ी जेल देना उपा ला देनी कोई जमानत नहीं होनी मेरे ना 11 मुंडे होर अंदर जेल च उन्होंने उपा लगी आ की किया उन्होंने खालिस्तान जिंदाबाद लेता इन्ना कसूर उन्हों का 11 बंद का सिर्फ इन्ना कसूर आ वो मेरे ना केस बार भी आ पटियाले केस बार साढ़े उत्ते हथियार का पाता सी झूठा ही तो वो मैं कहूँगा सवाल यो है मेरा कि बहुत वधिया उपराला तुहाडा तगड़े हो गए जोर लाओ गुरु साहब कृपा गज गज गला बुला निहाल हो जाओ फतेह पावे सत श्री अकाल वाहिगुरु जी का खालसा वाहिगुरु जी की फतेह सारी सगे